सतनाम सतनाम श्री वाहे गुरु संगत बोलना जी सतनाम श्री वाहे गुरु जी
सुहावनी वासिते मेथले निशाने सिटका के तलीते तार दे ही लागे मोदी नाल पाणे जान दीवाने ढाडी गौंदे वारिस सर रहण तराने ढाडी गौंदे वारिस सर रहण तराने गंद मामा बाजे परे निशाना काओ खेजो मांडो सुरमा अबजु जन को दाओ सूरा सो पहचानिया जो लड़ा दीन का हेत पुरजा पुरजा कटमरा कबूना छाडा खेत पहला मरन कबूल जीवन की छड आस हो सवन की रेण का तो आओ हमारे पास हाजरा हजूर जहराज होर सर्व कला पर भूर बाणी के बोए चबर शत्र तख दे मालक मालके कायनात जुगो जुग अटल धन सतगुरु श्री गुरु ग्रंथ साहिब महाराज तिना दी पावन पवित्र गोद विच सज बैठ करके अपने समय ते स्वासा नू सफलिया बनाउण दा यतन कर रहे गुरु के प्यार वालो एक बारी एकाग्रता बनाओ ते फतेह दा जोग उतर दे के दासरां नू धनवादी बनाओ फतेह अर्ज करन तो पहला एक बेनती करन लगा है कि जिहड़ियां संगतां सजे खब्बे बाहर घूम रहियां ने उन्हां प्रति बेनती है कि आप श्रोमणी शहीद धन धन बाबा दीप सिंह जी के पावन पित्र अस्थान के उत्ते पहुंचे पहली बार अज इस अस्थान के उत्ते आण के सेवा करन दा सुभाग प्राप्त होया रोम रोम करके मैं रणी हाँ उन्हां शहीदां दा संगत विच आउण वालिआं दी गिणती तीन प्रकार की है तुसीं कहिड़ी कहिड़ी श्रेणी में दाखला लाओगे मैं अगलिया गल्लां तुहाडे ते छड्ड दित्तियां एक हुंदे ने गुरमुख एक हुंदे ने मनमुख एक हुंदे ने बेमुख गुरमुख जन करो समय कढ़दा दीवान विच आण के बहिंदा कुछ सुणन दा यतन करदा वह गुरमुख बन जांदा गुरमुख लाहां लै गए मनमुख चलिआ मूल गवाहे जीओ गवाहे जीओ मनमुख घरों आ जांदा दीवान विच भी बह जांदा ना आप कुछ सुनना ना नाल दे नूं कुछ सुण देना अपनिया गल्लां बातां करी जाणियां ये मनमुखां दा काम है जे यूथ की गल करा तो पिछे बह के मोबाइल चलाई जाने ये मनमुखां दे काम ने ते बेमुख बेमुख पहली गल ते घरों नहीं आउंदा ते जे किते घरों आ भी जावे लंगर प्रशादा छकिया चाह पानी पीता कोई इधर घूम के तुर जांदा कोई इधर घूम के मुड़ जांदा उन्हां दे बाप ते पातशाह दी बाणी कहिंदी है बेमुख होए राम ते लगन जन्म जोग लगन जन्म जोग तुसी केड़ी केड़ी श्रेणी विच दाखला लेना भाई गल्लां तुहाडे ते छड्ड दित्तियां तुसी गुरमुख बनना कि गल्लां करके मनमुख बनना जां बाहर घूम के बेमुख रहना अगलिया गल्लां तुहाडियां ने आओ समा बड़ा सीमित जिहा ते मैं सत्कारयोग मतावां भैणां वीरां बजुर्गां दे चरणां च इक बेनती करन लगा किसी होर नगर दे विच आपां समागम करदे हुंदे मैं कदे ना कहिंदा पर आपां धन धन बाबा दीप सिंह जी दे घर विच बैठे हां आ घर है उहनां दा जद्दी सत श्री अकाल
ਅਸੀਂ ਜਦੋਂ ਵੀ ਕਿਤੇ ਭਾਵੇਂ ਕੈਨੇਡਾ ਵਿੱਚ ਹੋਈਏ, ਭਾਵੇਂ ਅਮਰੀਕਾ ਵਿੱਚ ਹੋਈਏ, ਭਾਵੇਂ ਇੰਗਲੈਂਡ ਵਿੱਚ ਹੋਈਏ, ਜਿੱਥੇ ਵੀ ਜਾ ਕੇ ਪ੍ਰਚਾਰਕ ਗੱਲ ਕਰੇਗਾ, ਜਦੋਂ ਬਾਬਾ ਦੀਪ ਸਿੰਘ ਦਾ ਇਤਿਹਾਸ ਸ਼ੁਰੂ ਕਰੇਗਾ ਤੇ ਮਾਝੇ ਦੀ ਧਰਤੀ ਤੋਂ ਪੋਵਿੰਡ ਨਗਰ ਦਾ ਨਾਂ ਲੈ ਕੇ ਸ਼ੁਰੂ ਕਰੇਗਾ ਗੱਲ। ਤੇ ਅੱਜ ਉਹਨਾਂ ਦੇ ਆਪਾਂ ਘਰ ਦੇ ਵਿੱਚ ਬੈਠੇ ਹਾਂ। ਇਸ ਕਰਕੇ ਹੁਣ ਜਿੰਨਾ ਕੁ ਸਮਾਂ ਢਾਡੀਆਂ ਨੂੰ ਬਖਸ਼ਿਸ਼ ਹੋਇਆ ਉਹਨਾਂ ਕੁ ਸਮਾਂ ਉੱਠਣ ਦੀ ਖੇਚਣਾ ਨਾ ਕਰਿਓ, ਕਿਉਂਕਿ ਜੇ ਸੱਚੀ ਪੁੱਛੋ ਨਾ ਤੇ ਮੇਰੀ ਮਾਇਆ ਵਿੱਚ ਵਾਧਾ ਘਾਟਾ ਨਹੀਂ ਹੋਣਾ। ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦੇਣਦਾਰ ਹੋਵੋਗੇ ਜੇ ਚੱਲਦੇ ਦੀਵਾਨ ਵਿੱਚੋਂ ਉੱਠਣ ਦਾ ਯਤਨ ਕੀਤਾ। ਆਓ ਜਿੰਨੇ ਵੀ ਮਾਈ ਭਾਈ ਗੁਰੂ ਚਰਨਾਂ ਵਿੱਚ ਬਰਾਜਿਓ, ਆਓ ਜਰਾ ਕਲਗੀਆਂ ਵਾਲੇ ਪਾਤਸ਼ਾਹ ਦਾ ਹੁਕਮ ਵਜਾਉਣ ਦਾ ਯਤਨ ਕਰੀਏ। ਕਿਹੜਾ ਹੁਕਮ? ਆਗੇ ਆਪਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਇਹ ਹੁਕਮ ਹੈ ਕਲਗੀਆਂ ਵਾਲੇ ਪਾਤਸ਼ਾਹ ਦਾ, ਪਰ ਵਜਾਉਂਦੇ ਕਿੰਨੇ ਕੁ ਜਣੇ ਨੇ? ਕਦੇ ਸਿੱਖ ਨੂੰ ਸਿੱਖ ਮਿਲਦਾ ਸੀ, ਸਿੰਘ ਨੂੰ ਸਿੰਘ ਮਿਲਦਾ ਹੈ। ਇੱਕ ਕਹਿੰਦਾ ਸੀ ਦੂਜੇ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਗੇ ਜਵਾਬ ਆਉਂਦਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਕਿਸੇ ਨੂੰ ਵੀ ਫਤਿਹ ਬੁਲਾ ਕੇ ਵੇਖ ਲਓ, ਸਿੱਖ ਘਿਰਨਾ ਕਰਨ ਲੱਗਾ ਫਤਿਹ ਬੁਲਾਉਣ ਤੋਂ ਵੀ। ਕਦੇ ਫਤਿਹ ਬੁਲਾ ਕੇ ਵੇਖਿਓ, ਸਿੱਧਾ ਕਹਿਣਗੇ ਵਾਹ ਖਾਲਸਾ ਵਾਹ ਫਤਿਹ, ਵਾਹਿਗੁਰੂ ਸ਼ਬਦ ਵਿੱਚੋਂ ਚੁੱਕਿਆ ਗਿਆ। ਇਹੀ ਤਾਂ ਸਿਮਰਨ ਸੀ, ਕਿਉਂਕਿ ਫਤਿਹ ਸਿਮਰਨ ਹੈ। ਸਿਮਰਨ ਉਹ ਪ੍ਰਾਣੀ ਕਰਦਾ ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋਵੇ। ਜਿਹੜੇ ਗੱਜ ਕੇ ਫਤਿਹ ਬੁਲਾਓਗੇ, ਅੰਦਾਜ਼ਾ ਲਾ ਲਿਓ ਕਿ ਤੁਹਾਡੇ ਉੱਤੇ ਗੁਰੂ ਦੀ ਕਿਰਪਾ ਹੈ। ਜਿਹੜੇ ਫਤਿਹ ਬੁਲਾਉਣ ਤੋਂ ਵਾਂਝੇ ਰਹਿ ਗਏ ਉਹ ਇਸ ਗੱਲ ਦਾ ਅੰਦਾਜ਼ਾ ਵੀ ਲਾ ਲਿਓ ਕਿ ਸਾਡੇ ਉੱਤੇ ਹਾਲੇ ਗੁਰੂ ਦੀ ਕਿਰਪਾ ਹੋਈ ਨਹੀਂ। ਆਪਾਂ ਸਾਰੇ ਗੁਰੂ ਦੀ ਕਿਰਪਾ ਦੇ ਪਾਤਰ ਬਣੀਏ। ਕਈ ਵਾਰੀ ਮੇਰੇ ਵਰਗਾ ਪ੍ਰਚਾਰਕ ਪ੍ਰਚਾਰ ਕਰਕੇ ਜਾਂਦਾ, ਮਗਰੋਂ ਕੋਈ ਗੁਰਮੁਖ ਪਿਆਰਾ ਆਵਾਜ਼ ਮਾਰ ਕੇ ਕਹਿੰਦਾ ਗਿਆਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਹੁਣਾਂ ਦਾ ਇੱਕ ਹੱਥ ਗੱਡੀ ਦੇ ਦਰਵਾਜ਼ੇ ਨੂੰ ਤੇ ਦੂਜੀ ਬਾਂਹ ਪਿੱਛੇ ਨੂੰ ਖੜੀ ਕਰਕੇ ਦੌੜੇ ਜਾਂਦੇ ਜਾਂਦੇ ਕਹੀ ਜਾਂਦੇ ਆ ਫਤਿਹ ਜੀ ਫਤਿਹ, ਫਤਿਹ ਜੀ ਫਤਿਹ। ਕਿ ਇਹ ਦਾਤ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਸੀ, ਅਸੀਂ ਤੇ ਆਪਣਾ ਸਿਧਾਂਤ ਹੀ ਛੱਡ ਕੇ ਬਹਿ ਗਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜੀ ਵੱਡੀ ਕਿਰਪਾ ਕੀਤੀ ਆਪਣੇ ਤੇ ਕਿ ਜਿਸ ਫਤਿਹ ਨੂੰ ਬੁਲਾਉਣ ਲੱਗਿਆ ਆਪਣੇ ਆਪ ਦੋ ਵਾਰੀ ਵਾਹਿਗੁਰੂ ਸ਼ਬਦ ਦਾ ਸਿਮਰਨ ਹੋ ਜਾਂਦਾ। ਇਹਦਾ ਮਤਲਬ ਫਤਿਹ ਸਿਮਰਨ ਹੈ। ਤੇ ਆਓ ਫਿਰ ਸਿਮਰਨ ਕਰਨ ਦਾ ਯਤਨ ਕਰੀਏ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਾਂ ਨੂੰ ਸਾਜਿਆ ਸਿੰਘ ਸਿੰਘ ਆ। ਤੇ ਸਿੰਘ ਸ਼ਬਦ ਦਾ ਅਰਥ ਵਿਦਵਾਨਾਂ ਨੇ ਕੀ ਕੱਢਿਆ? ਸ਼ੇਰ। ਸ਼ੇਰ ਤਾਂ ਸ਼ੇਰ ਫਿਰ ਪਿਆਰੇ ਉਹ ਦਹਾੜਾ ਪਾਉਂਦਾ ਹੀ ਚੰਗਾ ਲੱਗਦਾ ਹੈ। ਸ਼ੇਰਾਂ ਦੇ ਜਵਾਨੇ ਦੇਖ ਕੇ ਗੱਜ ਸਦਾ ਤੇ ਮਿਉਂ ਮਿਉਂ ਕਰੀ ਜਿਹੜਾ ਕੰਮ ਹੁੰਦਾ ਬਿੱਲੀ ਦਾ। ਦੋ ਸਿੰਘ ਆਪੋ ਵਿੱਚ ਫਤਿਹ ਦੀਆਂ ਸਾਂਝ ਪਾਉਂਦੇ, ਹੁੰਦਾ ਨੀ ਉਹ ਫਤਿਹ ਕੋਈ ਬੁਲਾਈ ਫਤਿਹ ਬਿੱਲੀ ਦਾ। ਜਿੱਥੇ ਜਾ ਕੇ ਗੱਜ ਗੱਜ ਸਿੰਘਾਂ ਨੇ ਬੁਲਾਈ ਫਤਿਹ, ਕਣ ਕਣ ਬੋਲਦਾ ਲਾਹੌਰ ਅਤੇ ਦਿੱਲੀ ਦਾ। ਜਿਹਦੀ ਜਵਾਨ ਚ ਫਤਿਹ ਉਹਦੀ ਜਹਾਨ ਚ ਫਤਿਹ, ਜਿਹਦੀ ਬੁੱਲਾਂ ਚ ਫਤਿਹ ਉਹਦੀ ਕੁੱਲਾਂ ਚ ਫਤਿਹ, ਜਿਹਦੀ ਰਾਗ ਚ ਫਤਿਹ ਉਹਦੀ ਜੱਗ ਚ ਫਤਿਹ। ਜਿਹੜਾ ਬੁਲਾਉਂਦਾ ਢਿੱਲੀ ਫਤਿਹ ਉਹਨੂੰ ਕਦੇ ਨਾ ਮਿਲੀ ਫਤਿਹ, ਜਿਹੜਾ ਫਤਿਹ ਬੁਲਾਉਂਦਾ ਗੱਜ ਕੇ ਉਹਨੂੰ ਫਤਿਹ ਮਿਲਦੀ ਹੈ ਭੱਜ ਕੇ। ਫਿਰ ਬੈਠੋ ਜੀ ਸੱਜ ਕੇ, ਆਖੋ ਜੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬਾਂ ਦੀ ਬਾਣੀ ਦਾ ਫਰਮਾਨ ਹੈ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋਥਾਨ ਸੁਹਾਵਾ ਰਾਮ ਰਾਜ ਰਾਮ ਰਾਜ। ਉਹ ਜਗ੍ਹਾ ਪੂਜਣ ਯੋਗ ਹੋ ਜਾਂਦੀਆਂ ਜਿੱਥੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋ ਜਾਂਦਾ ਹੈ। ਬਟ ਭਾਗੇ ਹੋ ਜੋ ਰਝੇਵੇਂ ਭਰੀ ਜ਼ਿੰਦਗੀ ਵਿੱਚੋਂ ਸਮਾਂ ਕੱਢ ਕੇ ਕੁਝ ਘੜੀਆਂ ਕੁਝ ਪਲ ਸਾਹਿਬ ਦੇ ਲੇਖੇ ਵਿੱਚ ਲਾਉਣ ਵਾਸਤੇ ਗੁਰੂ ਚਰਨਾਂ ਵਿੱਚ ਬਰਾਜੇ ਜੇ। ਹਾਜ਼ਰ ਨਾਜ਼ਰ ਗੁਰੂ ਹੈ ਸਾਡੇ ਕੋਲ। ਦੁਨੀਆਂ ਵਿੱਚ 300 ਧਾਰਮਿਕ ਗ੍ਰੰਥ ਹੈ ਔਰ 300 ਗ੍ਰੰਥਾਂ ਵਿੱਚੋਂ ਇੱਕੋ ਇੱਕ ਗ੍ਰੰਥ ਆ ਜਿਹਦੇ ਨਾਂ ਦੇ ਨਾਲ ਗੁਰੂ ਲਫ਼ਜ਼ ਲੱਗਿਆ, ਜਿਹਨੂੰ ਪੂਰਨ ਦੇਹ ਕਰਕੇ ਸਤਿਕਾਰ ਦਿੱਤਾ ਗਿਆ, ਸੋਹਣਿਆਂ ਪੀੜ੍ਹੀਆਂ ਦੇ ਉੱਤੇ ਸੋਹਣੇ ਗਧੇਲੇ ਵਿਛਾ ਕੇ ਪ੍ਰਕਾਸ਼ ਕੀਤਾ ਗਿਆ, ਉੱਪਰ ਝਿਲਮਿਲ ਝਿਲਮਿਲ ਕਰਦੇ ਰੁਮਾਲੇ ਲਾਏ ਜਾਂਦੇ ਨੇ, ਉੱਪਰ ਕੀਮਤੀ ਕੀਮਤੀ ਚੰਦੋਏ ਤਾਣੇ ਜਾਂਦੇ ਨੇ, ਤੇ ਇੱਕ ਸਿੱਖ ਤਾਬਿਆਂ ਵਿੱਚ ਰਹਿ ਕੇ ਚੌਰ ਦੀ ਸੇਵਾ ਕਰਦਾ ਹੈ। ਦੁਨੀਆਂ ਦੇ ਲੋਕੋ 299 ਗ੍ਰੰਥਾਂ ਨੂੰ ਐਸਾ ਸਤਿਕਾਰ ਨਹੀਂ ਮਿਲਿਆ ਜੈਸਾ ਸਤਿਕਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮਿਲਿਆ। ਐਸੇ ਗੁਰ ਕੋ ਬਲ ਬਲ ਜਾਈਐ ਆਪ ਮੁਕਤ ਮੋਹੇ ਤਾਰੇ ਤਾਰੇ। ਹਾਜ਼ਰ ਨਾਜ਼ਰ ਗੁਰੂ ਦੀ ਗੋਦ ਵਿੱਚ ਬੈਠੇ ਹੋ। ਆਓ ਪਿਛਲੇ 4 ਦਿਨਾਂ ਤੋਂ ਰੋਜ਼ਾਨਾ ਇੱਥੋਂ ਗੁਰੂ ਕੇ ਕੀਰਤਨੀਆਂ ਵੱਲੋਂ ਕੀਰਤਨ ਗਾਇਆ ਜਾਂਦਾ ਹੈ, ਕਥਾ ਵਿਚਾਰਾਂ ਹੁੰਦੀਆਂ, ਢਾਡੀ ਜਥੇ ਕਵੀਸ਼ਰੀ ਜਥਿਆਂ ਨੇ ਹਾਜ਼ਰੀਆਂ ਭਰੀਆਂ। ਸਮਾਂ ਬਣਿਆ ਅੱਜ ਪਹਿਲੀ ਵੇਰਾ ਤੇ ਤੁਹਾਡੇ ਇਸ 5ਵੇਂ ਦੀਵਾਨ ਦੇ ਵਿੱਚ 10 ਦੇ ਹਿੱਸੇ ਵਿੱਚ ਜਿਹੜਾ ਵਿਸ਼ਾ ਦਿੱਤਾ ਗਿਆ। ਮਨ ਗਦਗਦ ਹੁੰਦਾ ਜਦੋਂ ਵਰਤਮਾਨ ਸ਼ਹੀਦਾਂ ਸਿੰਘਾਂ ਦੀ ਗਾਥਾ ਸੁਣਨ ਵਾਸਤੇ ਸਾਨੂੰ ਪਹਿਲਾਂ ਕਿਹਾ ਜਾਂਦਾ ਕਿ ਆਹ ਪ੍ਰਸੰਗ ਦੀ ਸਾਂਝ ਜਿਹੜੀ ਹੈ ਉਹ ਤੁਸਾਂ ਪਾਉਣੀ ਹੈ। ਮੈਂ ਉਹਨਾਂ ਦਮਨਮੀ ਟਕਸਾਲ ਦੇ ਵਿਦਿਆਰਥੀਆਂ ਦਾ ਰੋਮ ਰੋਮ ਕਰਕੇ ਰਿਣੀ ਤੇ ਧੰਨਵਾਦ ਕਰਦਾ ਹਾਂ
ਜਿਨ੍ਹਾਂ ਨੇ ਆਪਣੇ ਵਤਨੋਂ ਦੂਰ ਰਹਿੰਦਿਆਂ ਹੋਇਆਂ ਵੀ ਸੱਤ ਸਮੁੰਦਰੋਂ ਪਾਰ ਬਹਿ ਕੇ ਆਪਣੇ ਵਤਨ ਦੇ ਨਾਲ ਪਿਆਰ ਕਰਦਿਆਂ ਹੋਇਆਂ ਤੇ ਆਪਣੇ ਵਤਨ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਆਪਣੀਆਂ ਕਿਰਤ ਕਮਾਈਆਂ ਨੂੰ ਸਫਲਿਆ ਕਰਦਿਆਂ ਹੋਇਆਂ ਇਹ ਪੰਜ ਰੋਜ਼ਾ ਕੀਰਤਨ ਦਰਬਾਰ ਜਿਨ੍ਹਾਂ ਦੇ ਹਿੱਸੇ ਵਿੱਚ ਆਇਆ ਵਾਹਿਗੁਰੂ ਉਹਨਾਂ NRI ਭੈਣਾਂ ਭਰਾਵਾਂ ਦੇ ਸਿਰ ਤੇ ਮੇਰਾ ਭਰਿਆ ਹੱਥ ਰੱਖੇ ਟਕਸਾਲ ਦੇ ਵਿਦਿਆਰਥੀਆਂ ਦੇ ਸਿਰ ਤੇ ਮੇਰਾ ਭਰਿਆ ਹੱਥ ਰੱਖ ਕੇ ਆਪਣੇ ਦਰੋ ਘਰੋ ਨਿਤਨੇਮ ਦੀਆਂ ਦਾਤਾਂ ਝੋਲੀ ਵਿੱਚ ਪਾਈ ਰੱਖੇ ਇਹ ਅਸੀਂ ਆਪਣੇ ਵੱਲੋਂ ਅਰਦਾਸ ਬੇਨਤੀ ਕਰਦੇ ਹਾਂ ਦੇਸ਼ ਭਾਵੇਂ ਉਹ ਇੰਗਲੈਂਡ ਹੋਵੇ ਭਾਵੇਂ ਉਹ ਅਮੈਰੀਕਾ ਹੋਵੇ ਭਾਵੇਂ ਕੈਨੇਡਾ ਹੋਵੇ ਭਾਵੇਂ ਆਸਟ੍ਰੇਲੀਆ ਹੋਵੇ ਭਾਵੇਂ ਨਿਊਜ਼ੀਲੈਂਡ ਹੋਵੇ ਭਾਵੇਂ ਇਟਲੀ ਹੋਵੇ ਭਾਵੇਂ ਜਰਮਨ ਹੋਵੇ ਭਾਵੇਂ ਜਪਾਨ ਹੋਵੇ ਭਾਵੇਂ ਫਰਾਂਸ ਹੋਵੇ ਜਿੱਥੇ ਜਿੱਥੇ ਵੀ ਦਮਦਮੀ ਟਕਸਾਲ ਦੇ ਵਿਦਿਆਰਥੀ ਬੈਠੇ ਨੇ ਉਹ ਆਪਣੇ ਵਿਰਸੇ ਤੇ ਆਪਣੇ ਇਤਿਹਾਸ ਨਾਲ ਜੁੜੇ ਨੇ ਗੁਰਮਤ ਨਾਲ ਜੁੜੇ ਨੇ ਉਹਨਾਂ ਦੀ ਸਦਾਈ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸ਼ਹੀਦ ਬਾਬਾ ਦੀਪ ਸਿੰਘ ਦੇ ਚਰਨਾਂ ਵਿੱਚ ਕਰਦੇ ਹਾਂ ਕਿ ਸ਼ਹੀਦ ਸਿੰਘ ਆਪਣੇ ਦਰੋ ਘਰੋਂ ਉਹਨਾਂ ਕੋਲੋਂ ਇਵੇਂ ਸੇਵਾਵਾਂ ਲੈਂਦੇ ਰਹਿਣ ਇਹ ਸਾਡੇ ਵੱਲੋਂ ਵੀ ਅਰਦਾਸ ਬੇਨਤੀ ਹੈ ਆਓ ਸਮਾਂ ਕਿਸੇ ਦਾ ਲਿਹਾਜ਼ ਨਹੀਂ ਕਰਦਾ ਮੈਨੂੰ ਸਮਾਂ ਅਨਾਊਂਸ ਕਰਨ ਤੋਂ ਪਹਿਲਾਂ ਭਾਈ ਸਾਹਿਬ ਜੀ ਨੇ ਜਿਹੜੀਆਂ ਵਿਚਾਰਾਂ ਕੀਤੀਆਂ ਕਿ ਜਿੱਥੇ ਆਪਾਂ ਗੱਲ ਕੀਤੀ ਕਿ ਪੰਜਾਬ ਦਾ ਮਾਹੌਲ ਕੈਸਾ ਸੀ ਕਿ ਸਾਡੇ ਮਰਜੀਵੜੇ ਯੋਧੇ ਛਾਲਾਂ ਮਾਰ ਕੇ ਮੈਦਾਨੇ ਜੰਗ ਵਿੱਚ ਆ ਨਿੱਤਰਦੇ ਨੇ ਕਿਉਂਕਿ ਇਤਿਹਾਸ ਦੇ ਪੈਂਤੜੇ ਨੇ ਗੱਲ ਯਾਦ ਰੱਖਿਓ ਜਿਸ ਕੌਮ ਦੇ ਕੋਲ ਸ਼ਹੀਦਾਂ ਸਿੰਘਾਂ ਦੇ ਨਾਂ ਦੇ ਉੱਤੇ ਉਸਰੇ ਹੋਏ ਗੁਰਦੁਆਰੇ ਜਿਸ ਕੌਮ ਦੇ ਕੋਲ ਗੁਰੂਆਂ ਦੇ ਨਾਂ ਦੇ ਉੱਤੇ ਯਾਦਗਾਰਾਂ ਦੇ ਤੌਰ ਦੇ ਉੱਤੇ ਉਸਰੇ ਹੋਏ ਇਤਿਹਾਸਕ ਗੁਰਦੁਆਰੇ ਜਿਸ ਕੌਮ ਦੇ ਕੋਲ ਇਹਨਾਂ ਗੁਰਦੁਆਰਿਆਂ ਦੇ ਰੂਪ ਦੇ ਵਿੱਚ ਸ਼ਹੀਦਾਂ ਦਾ ਇਤਿਹਾਸ ਹੋਵੇ ਉਸ ਕੌਮ ਨੂੰ ਅੱਧੇ ਤੋਂ ਜ਼ਿਆਦਾ ਇਤਿਹਾਸ ਦੱਸਣ ਦੀ ਲੋੜ ਨਹੀਂ ਕੌਮ ਨੂੰ ਅੱਧੇ ਤੋਂ ਜ਼ਿਆਦਾ ਇਤਿਹਾਸ ਦੱਸਣ ਦੀ ਲੋੜ ਨਹੀਂ ਪਰ ਸਾਡੀ ਬਦਕਿਸਮਤੀ ਆ ਜੀ ਇੱਕ ਸਮਾਂ ਸੀ ਕਿ ਸਿੱਖ ਨੂੰ ਸਿੱਖੀ ਛਡਾਉਣ ਤੇ ਲਾਲਚ ਦਿੱਤੇ ਜਾਂਦੇ ਸੀ ਉਹ ਭਾਵੇਂ ਬਾਬਾ ਜ਼ੋਰਾਵਰ ਸਿੰਘ ਸੀ ਭਾਵੇਂ ਬਾਬਾ ਫਤਿਹ ਸਿੰਘ ਸੀ ਚਾਹੇ ਸ਼ਹੀਦ ਭਾਈ ਮਨੀ ਸਿੰਘ ਜੀ ਸੀ ਚਾਹੇ ਭਾਈ ਤਾਰੂ ਸਿੰਘ ਜੀ ਸੀ ਚਾਹੇ ਸ਼ਵੇਕ ਸਿੰਘ ਸੀ ਚਾਹੇ ਸ਼ਵਾਸ ਸਿੰਘ ਸੀ ਭਾਵ ਕਿ ਸਿੱਖ ਤੋਂ ਸਿੱਖੀ ਛਡਾਉਣ ਵਾਸਤੇ ਸਿੱਖ ਨੂੰ ਲਾਲਚ ਦਿੱਤੇ ਜਾਂਦੇ ਸੀ ਥੋੜਾ ਜਿਹਾ ਸਿਰ ਮਾਰ ਕੇ ਹੌਲਾ ਹੌਲਾ ਹੰਗਾਰਾ ਭਰਦੇ ਜਾਇਓ ਤਾਂ ਕਿ ਸਾਨੂੰ ਅੰਦਾਜ਼ਾ ਲੱਗ ਜਾਵੇ ਤੁਸੀਂ ਸਾਡੀਆਂ ਗੱਲਾਂ ਨਾਲ ਜੁੜੇ ਜੇ ਸੁਣਿਓ ਧਿਆਨ ਦੇ ਨਾਲ ਕਦੇ ਸਿੱਖ ਤੋਂ ਸਿੱਖੀ ਛਡਾਉਣ ਵਾਸਤੇ ਲਾਲਚ ਦਿੱਤਾ ਜਾਂਦਾ ਸੀ ਹੂਰਾਂ ਦੇ ਡੋਲੇ ਦਿੱਤੇ ਜਾਣਗੇ ਜ਼ਮੀਨਾਂ ਦਿੱਤੀਆਂ ਜਾਣਗੀਆਂ ਜ਼ਗੀਰਾਂ ਦਿੱਤੀਆਂ ਜਾਣਗੀਆਂ ਸਿੱਖੀ ਛੱਡ ਦਿਓ ਪਰ ਸਾਡੇ ਮਰਜੀਵੜੇ ਯੋਧਿਆਂ ਨੇ ਸਾਰੇ ਲਾਲਚ ਜੁੱਤੀ ਦੀ ਨੋਕ ਉੱਤੇ ਠੁਕਰਾ ਤੇ ਪਰ ਸਿੱਖੀ ਨਹੀਂ ਛੱਡੀ ਵਾਹ ਵਾਹ ਸਿੱਖੀ ਨਹੀਂ ਛੱਡੀ ਪਰ ਅੱਜ ਸਾਡੀ ਬਦਕਿਸਮਤੀ ਏ ਕਿ ਅੱਜ ਸਿੱਖ ਨੂੰ ਸਿੱਖ ਬਣਾਉਣ ਵਾਸਤੇ ਲਾਲਚ ਦੇਣੇ ਪੈ ਗਏ ਜਗ੍ਹਾ ਜਗ੍ਹਾ ਫਲੈਕਸਾਂ ਲੱਗੀਆਂ ਨੇ ਸਮਾਗਮ ਹੁੰਦੇ ਨੇ ਮੈਂ ਉਹਨਾਂ ਦਾ ਵਿਰੋਧੀ ਨਹੀਂ ਹਾਂ ਪਰ ਉਹਦੇ ਵਿੱਚੋਂ ਨਿਚੋੜ ਵੇਖੋ ਕੀ ਨਿਕਲਦਾ ਕਿ ਕਿਹੜਾ ਬੱਚਾ ਕਿੰਨੀਆਂ ਬਾਣੀਆਂ ਕੰਠ ਕਰਦਾ ਕਿਹੜਾ ਕਿੰਨਾ ਇਤਿਹਾਸ ਪੜ੍ਹਦਾ ਕਿਹੜਾ ਕਿੰਨੇ ਪ੍ਰਸ਼ਨਾਂ ਦੇ ਉੱਤਰ ਦਿੰਦਾ ਕਿਹੜਾ ਕਿੰਨੀਆਂ ਬਾਣੀਆਂ ਯਾਦ ਕਰਕੇ ਸੁਣਾਉਂਦਾ ਫਿਰ ਉੱਥੇ ਡਰਾ ਕੱਢੇ ਜਾਂਦੇ ਨੇ ਲੈਪਟਾਪ ਮਿਲਣਗੇ ਸਕੂਟਰੀਆਂ ਮਿਲਣਗੀਆਂ ਕਾਰ ਮਕਾਰਾਂ ਮਿਲਣਗੀਆਂ ਮੋਬਾਈਲ ਮਿਲਣਗੇ ਇਹਦਾ ਮਤਲਬ ਸਿੱਖ ਨੂੰ ਸਿੱਖ ਬਣਾਉਣ ਵਾਸਤੇ ਲਾਲਚ ਦੇਣੇ ਪੈ ਗਏ ਇਹ ਸੱਚਾਈ ਹੈ ਮੈਂ ਗੁਰਦਾਸਪੁਰ ਵਿੱਚ ਪ੍ਰੋਗਰਾਮ ਕਰ ਰਿਹਾ ਸੀ ਪਿੱਛੋਂ ਪ੍ਰੋਫੈਸਰ ਸਾਹਿਬ ਆਣ ਕੇ ਕਹਿੰਦੇ ਗਿਆਨੀ ਜੀ ਇੱਕ ਅਨਾਊਂਸਮੈਂਟ ਕਰਿਓ ਮੈਂ ਕਿਹਾ ਜੀ ਕਿਹੜੀ ਕਹਿੰਦੇ ਜਿਹੜਾ ਬੱਚਾ ਦਾੜੀ ਕੇਸ ਰੱਖ ਕੇ ਸਿੱਖ ਸੱਜ ਜਾਵੇ ਉਹਦਾ ਪੜ੍ਹਾਈ ਦਾ ਖਰਚਾ ਫ੍ਰੀ ਮੈਂ ਅਨਾਊਂਸਮੈਂਟ ਤੇ ਕੀਤੀ ਪਰ ਪਿੱਛੇ ਖੜੋ ਕੇ ਇੱਕ ਮਨ ਨਾਲ ਵਿਚਾਰ ਕੀਤੀ ਮੈਂ ਕਿਹਾ ਮਨਾ ਜਿਹੜਾ ਬੱਚਾ ਪੜ੍ਹਾਈ ਫ੍ਰੀ ਕਰਨ ਦਾ ਮਾਰਾ ਦਾੜੀ ਕੇਸ ਰੱਖ ਕੇ ਸਿੱਖ ਬਣੇਗਾ ਕੀ ਉਹ ਸਿੱਖ ਹੈ ਮਾਫ ਕਰਨਾ ਨਹੀਂ ਕਿਉਂਕਿ ਸਿੱਖ ਤਾਂ ਲਾਲਚ ਤੋਂ ਰਹਿਤ ਤੇ ਉਹਦੇ ਅੰਦਰ ਤੇ ਆਟੋਮੈਟਿਕ ਲਾਲਚ ਆ ਗਿਆ ਵੀ ਜੇ ਮੈਂ ਦਾੜੀ ਕੇਸ ਰੱਖ ਕੇ ਸਿੱਖ ਸੱਜ ਜਾਵਾਂ ਮੇਰੇ ਚਾਰ ਪੈਸੇ ਬਚ ਜਾਣਗੇ ਪਰ ਸਾਡੀ ਇਹ ਬਦਕਿਸਮਤੀ ਆ ਜੀ ਅੱਜ ਦੇ ਸਮੇਂ 'ਚ ਕਿ ਸਿੱਖਾਂ ਨੂੰ ਸਿੱਖ ਬਣਾਉਣ ਵਾਸਤੇ ਸਾਨੂੰ ਲਾਲਚ ਦੇਣੇ ਪੈ ਗਏ ਆਓ ਜਿਹੜਾ ਮੈਂ ਵਿਸ਼ਾ ਤੁਹਾਡੇ ਨਾਲ ਆਰੰਭ ਕਰਨ ਲੱਗਾ ਉਹ ਸੁਣਾਉਣ ਵਾਸਤੇ ਵੀ ਦਿਲ ਗੁਰਦਾ ਕਾਇਮ ਚਾਹੀਦਾ ਤੇ ਸੁਣਨ ਵਾਸਤੇ ਵੀ ਦਿਲ ਗੁਰਦਾ ਕਾਇਮ ਚਾਹੀਦਾ ਭਾਵੇਂ ਕਿ ਅੱਜ ਦੇ ਸਮੇਂ ਅੰਦਰ ਅੱਜ ਦਾ ਦਿਨ ਮਾਹੌਲ ਕੁਝ ਐਸਾ ਬਣ ਗਿਆ ਕਈ ਵਾਰੀ ਮੇਰੇ ਵਰਗੇ ਗਾਉਂਦੇ ਗਾਉਂਦੇ ਵੀ ਚੁੱਪ ਕਰ ਸਕਦੇ ਨੇ ਜਿਹੋ ਜਿਹਾ ਮਾਹੌਲ ਬਣਿਆ ਹੋਇਆ ਪਰ ਗੁਰੂ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਦੇ ਸਥਾਨ ਦੇ ਉੱਤੇ ਖੜੋਤੇ ਆ ਰਹਿੰਦੀ ਜ਼ਿੰਦਗੀ ਤੱਕ ਸੱਚ ਬੋਲਦੇ ਆਏ ਤੇ ਸੱਚ ਬੋਲਦੇ ਰਹੀਏ ਇਹ ਸਾਡੇ ਵਾਸਤੇ ਅਰਦਾਸ ਬੇਨਤੀ ਕਰਿਓ ਅਸੀਂ ਆਪਣੇ ਵਿਸ਼ੇ ਨੂੰ ਆਰੰਭ ਕਰਨ ਲੱਗੇ ਹਾਂ ਕੋਈ ਕਿਸੇ ਵੀ ਰਾਜਨੀਤੀ ਦਾ ਕੋਈ ਸੱਜਣ ਕੋਈ ਯਾਰ ਕੋਈ ਮਿੱਤਰ ਬੈਠਾ ਹੋਵੇ ਰਾਜਨੀਤੀ ਦੇ ਤੌਰ ਦੇ ਉੱਤੇ ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਪਰ ਇਨਸਾਨੀਅਤ ਦੀ ਤੌਰ ਦੇ ਉੱਤੇ ਆਪ ਜੀ ਗੁਰੂ ਕੀ ਸੰਗਤ ਵਿੱਚ ਬਰਾਜੇ ਹੋ ਤੇ ਸੰਗਤੀ ਤੌਰ ਦੇ ਉੱਤੇ ਉਹਨਾਂ ਉਸ ਇਤਿਹਾਸ ਦੀ ਗਾਥਾ ਦੇ ਨਾਲ ਜੁੜਨ ਦਾ ਯਤਨ ਕਰਿਓ ਮੈਂ ਜਿੰਨਾ ਕੁ ਸਮਾਂ ਹੈ ਉਹਦੇ ਵਿੱਚ ਜੋ ਮੈਨੂੰ ਤੁਸੀਂ ਹੁਕਮ ਲਾਇਆ ਮੈਂ ਉਹ ਕੁਝ ਪੜ੍ਹਨ ਦਾ ਯਤਨ ਕਰਾਂਗਾ ਤੱਕਿਓ ਜਰਾ
संत ज्ञानी जरनैल सिंह जी खालसा पिंडरां वाले जिड्डा उच्चा लम्मा कद ओडी उच्ची लम्मी सोच दे मालक सन। जिहड़ा कारज संत ज्ञानी जरनैल सिंह जी खालसा पिंडरां वाले लगभग 6 साल 9 महीने ते 10 दिनां दे विच जिहड़ा काम बाबा जरनैल सिंह जी कर गए, तुसीं 10 पिंडां दीआं पंचायतां रल के उन्ना काम नहीं कर सकते जिहड़ा कारज बाबा जरनैल सिंह जी कर गए। मुंडे उदण भी पतत सी, मुंडे उदण भी मोने सी, पर उन्होंने 2 सालां दे विच लामबंद कर दित्ती है सिखी। बाबा बंदा सिंह बहादुर तो बाद लगभग 200 साल का समा लग्या ते बाबा जरनैल सिंह जी खालसा पिंडरां वाले वर्गा योद्धा आया जिन्हें सुती हुई कौम नूं हलूणा देण दा यतन किया। ते फिर एक समा वह भी आया नवंबर 1984 का जिदन झूठे पुलिस मुकाबले बन गए ते सब तो वध संताप आ तुहाडे इलाके ने भोगिया उन्हां समयां दे विच। इतिहास तुहाडी धरती दे उत्ते बने आ, जे सच्ची पुछो तो गाउणा साडे लई बड़ा सौखा, सुनणा तुहाडे लई बड़ा सौखा। जदों कदे अज तो 5-4 साल पहलां इस इलाके विच प्रोग्राम करन आईदा सी ना, ते कदे वर्तमान शहीदां दी बात पाई दी सी ते बजुर्ग आण के रो रो के इह गल कहिंदे सी, पुत वारसा 20 साल हो गए साडे पिंड दे विचों जंज नहीं चढ़ी, 20 साल हो गए साडे पिंड विचों बरात नहीं चढ़ी। क्यों? क्योंकि एक पीढ़ी पूरी खत्म कर दिती गई सी, एक पीढ़ी 32-33 साल हो गए अज भी मामा कागजा दे थब्बे लैके हाथ विच फड़ के सरकारी दफ्तरां विच धक्के खांदियां ने, कादे वास्ते? जिन्हां दे पुत झूठे पुलिस मुकाबलियां दे विच शहीद कर दिते गए, जिहड़े घरों पढ़न गए। साडा कसूर की सी? कसूर साडा इन्ना कि सिर ते दस्तार सजी होई सी, मूंह ते दाढ़ी फुटदी सी, इही कसूर सी ना। कोई पढ़न जादा चक लिया, कोई पढ़ के आउंदा चक लिया। मामा अज भी कोठियां ते खड़ के अपने बच्चों के राह उड़ीकदियां ने। कईआं मामा ने हाले तक अपने पुत्रां दी अंतम अरदास भी नहीं कीती, उह सरकारी दफ्तरां दे विच कागजां दे थब्बे लैके पुछदियां ने, आ सानू दस ते दिओ कि साडे पुत है किथे। आ तुहाडा ही एरिया ना जी, शहीद भाई जसवंत सिंह जी खालड़ा, 26,000 लाशां का खलड़ा तैयार कर लिया सी उहने, ते पुछिया सरकार नूं आ किथे गईआं लाशां। तुसीं आखोगे उहने किवें कीता, जदों पुलिस मुकाबलियां विच साडी नौजवान पीढ़ी शहीद कीती जा रही सी ना, तां उहनां दे जिहड़े अंतम संस्कार सी उह सरकारी डिपुआं तों बालण लै के कीते जांदे सी, ते खालड़ा साहब ने उहनां डिपुआं तक पहुँच कीती। उत्थे दस्सिया जांदा सी अज 4 लाशां दा बालण गया, अज 5 दा बालण गया, अज 10 दा बालण गया, ते उहदी गिणती मिणती करके 26,000 तक पहुँच गई सी। पिंडां दे पिंड खाली हो गए साडे, रज के लहू पीता सरकारां ने। पंजाब दे विच 1990 तों लैके 92 तक बेअंत सिंह दी सरकार सी जिहने एक सभ्याचार नां दी प्लेट तैयार कीती, जिथों ये सभ्याचार शुरू होया। फिर एक पासे साडे सिखां दे पुत्तां दा लहू पीता ते दूजे पासे इन्हां दे लहू नूं डकारन वास्ते उन्हें मेले लाउणे भी नाल दी नाल शुरू कर दिते। उत्थे पंजाब दे कलाकारां नूं गाउण वालां नूं लैण के स्टेजां लाईआं तां कि उतले पासे सरकार नूं पता लग जावे कि पंजाब दा माहौल बड़ा वधिया, क्योंकि पंजाब मेलियां दी शान करके जाण वाला सी। पर उह मेले किहनूं चंगे लगदे सी? जिहड़ी मां दी बुढ़ेपे दी सोटी तोड़ दित्ती, जिहड़े बाप दीआं अखियां दा तारा गुआ दित्ता, उहनां नूं मेले चंगे लगदे? पर 2 साल लगातार 2 साल 1992 तक 2 साल लगातार पंजाब दे सेवे मचे। किते ना किते साडी तार इस प्रसंग ना जुड़ी है। जे साडा सका नहीं ना शहीद होया तो किसे दा भतीजा, जे भतीजा नहीं तो भाणजा, जे भाणजा नहीं किसे दा मामा, किसे दा चाचा, किसे दा ताया। गां तो गां सखीरे विचों रिश्तेदारी जरूर जुड़ जांदी है, पर इह तुहाडा इलाका ऐसा है कि जेड़ा कोई घर एहो जिहा नहीं जिहदा शहीद ना होया होवे। लगातार 2 साल पंजाब दी धरती दे उत्ते सेवे बले अग्गां बलियां। जे अज इस पिंड दा सेवा ठंडा होया, कल नाल दे पिंड दा सेवा मचिया, जे नाल दे पिंड दा सेवा ठंडा होया, अगले पिंड दा सेवा मचिया, 2-2, 4-4 सेवे इकट्ठे मच गए। लोको रोई धरत पंजाब दी। Thank you.
ਵਾਲੀ ਦਰਦ ਪੰਜਾਬ ਦੀ ਗਬਰੂ ਮਾਰਦੇ ਵਾਲਿਓ ਮੈਂ ਭੈਣਾਂ ਨੂੰ ਬੇਨਤੀ ਕੀਤੀ ਸੀ ਪਹਿਲਾਂ ਸ਼ੁਰੂਆਤ ਵਿੱਚ ਮਰੀਓ ਭੈਣੋ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਖੁਸ਼ੇ ਬਖਸ਼ਿਸ਼ ਕਰਨ ਕਿਰਪਾ ਕਰਿਓ ਕਿਸੇ ਨੂੰ ਖਾਸ ਕੰਮ ਹੈ ਤੇ ਉੱਠ ਕੇ ਜਾ ਸਕਦਾ ਹੈ ਪਰ ਬੁਲਾਰੇ ਦੀ ਧਿਰਤਾ ਟੁੱਟ ਜਾਂਦੀ ਹੈ ਕਿਉਂਕਿ ਸੱਚ ਦੇ ਵਪਾਰੀ ਬਿਰਲੇ ਹੈ ਜੇ ਸੱਚੀ ਪੁੱਛੋ ਤਾਂ ਹੁਣ ਤੁਸੀਂ ਮੇਰੇ ਵੱਲ ਧਿਆਨ ਦਿਓ ਕੋਈ ਜਾਂਦਾ ਜਾਂ ਕੋਈ ਆਉਂਦਾ ਹੈ ਮੈਂ ਉਹਦੀ ਬਾਤ ਨਹੀਂ ਕਰਾਂਗਾ ਕਿਉਂਕਿ ਜਿਹਦਾ ਸ਼ਹੀਦ ਨਹੀਂ ਨਾ ਹੋਇਆ ਜਿਹਦਾ ਮਰਿਆ ਨਹੀਂ ਉਹਨੂੰ ਦੁੱਖ ਨਹੀਂ ਤਾਂ ਜਿਹਨੂੰ ਦੁੱਖ ਨਹੀਂ ਉਹ ਸੁਣ ਵੀ ਨਹੀਂ ਸਕਦਾ ਸੱਚਾਈ ਹੈ ਪਰ ਸਾਡਾ ਇਤਿਹਾਸ ਸਿੰਘਾਂ ਨੇ ਆਪਣੇ ਲਹੂ ਨਾਲ ਲਿਖਿਆ ਜੇ ਕਿਸੇ ਜਥੇ ਨੇ ਇੱਥੋਂ ਗੱਲ ਨਹੀਂ ਮੰਨੀ ਤੇ ਸੰਗਤ ਵਿੱਚ ਰੋਸ ਹੈ ਤੇ ਜੇ ਸੰਗਤ ਵੀ ਨਹੀਂ ਸੁਣਦੀ ਤਾਂ ਫਿਰ ਜਥੇ ਨੂੰ ਵੀ ਰੋਸਾ ਕਰਨ ਦਾ ਪੂਰਾ ਹੱਕ ਹੋਣਾ ਚਾਹੀਦਾ ਇੱਕ ਵਾਰੀ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ ਦਿੱਲੀ ਨੂੰ ਜਾਂਦੇ ਹੋ ਨਾ ਕਿਸੇ ਨੂੰ ਲੈਣ ਕਿਸੇ ਨੂੰ ਛੱਡਣ ਥੋੜਾ ਜਿਹਾ ਸਿਰ ਮਾਰੀ ਜਾਓ ਜਾਂਦੇ ਹਾਂ ਨਾ ਪਰ ਜਦੋਂ ਦਿੱਲੀ ਦੀਆਂ ਸੜਕਾਂ ਦੇ ਉੱਤੇ ਸਾਡੀਆਂ ਗੱਡੀਆਂ ਚੱਲਦੀਆਂ ਨਾ ਕਦੇ ਇਹ ਵੀ ਸੋਚਿਆ ਕਰੋ ਕਿ ਆ ਸੜਕਾਂ ਦੇ ਉੱਤੇ ਲੁੱਕ ਦੀ ਜਗ੍ਹਾ ਸਿੱਖਾਂ ਦੀ ਚਰਬੀ ਲੱਗੀ ਹੋਈ ਹੈ ਗਲਾਂ ਚ ਟਾਇਰ ਪਾ ਪਾ ਕੇ ਅੱਗਾਂ ਲਾਈਆਂ ਟਰੱਕਾਂ ਚੋਂ ਧੂ ਧੂ ਕੇ ਸਾੜੇ ਇੱਥੇ ਬਸ ਨਹੀਂ ਇਤਿਹਾਸ ਆਪਣੇ ਆਪ ਵਿੱਚ ਗਵਾਹੀ ਭਰਦਾ ਮੀਰ ਮਨੂ ਦੀ ਜੇਲ੍ਹ ਵਿੱਚ ਸਭਾ ਸਭਾ ਮਨ ਦੇ ਪੀਸਣੇ ਪੀਸੇ ਕਹਿੰਦੇ ਸਿੱਖਾਂ ਨੂੰ ਖਤਮ ਕਰ ਦਿਓ ਜੰਮਣ ਤੋਂ ਪਹਿਲਾਂ ਸਿੱਖਾਂ ਦਾ ਕਤਲ ਕੀਤਾ ਗਾ ਤੁਸੀਂ ਭੈਣੋ ਆਖੋਗੀਆਂ ਜੰਮਣ ਤੋਂ ਪਹਿਲਾਂ ਕਿਵੇਂ ਜਿਹੜੇ ਤੇ ਮਾਵਾਂ ਦੀਆਂ ਗੋਦਾਂ ਵਿੱਚ ਬੱਚੇ ਖੇਡਦੇ ਸੀ ਹੁਣ ਧਿਆਨ ਇੱਧਰਲੇ ਪਾਸੇ ਰੱਖੋ ਮੇਰੀ ਬੇਨਤੀ ਹੈ ਤੁਹਾਡੀਆਂ ਅੱਖਾਂ ਵਿੱਚੋਂ ਇੱਕ ਹੰਝੂ ਡੁੱਲ ਗਿਆ ਸ਼ਰਧਾ ਦਾ ਫੁੱਲ ਹੋਵੇਗਾ ਸ਼ਹੀਦ ਬਾਬਾ ਦੀਪ ਸਿੰਘ ਜੀ ਵਾਸਤੇ ਜਿਹੜੇ ਤੇ ਗੋਦਾਂ 'ਚ ਬੱਚੇ ਖੇਡਦੇ ਜਲਮ ਆਣ ਕੇ ਚੁੱਕਦਾ ਬੱਚੇ ਨੂੰ ਤਾਂ ਨੂੰ ਸੁੱਟਦਾ ਥੱਲੇ ਨੇਜਾ ਖੜਾ ਕਰ ਦਿੰਦਾ ਬੱਚਾ ਨੇਜੇ 'ਚ ਪਰੋਇਆ ਜਾਂਦਾ ਮੈਂ ਕਹਿੰਦੀ ਹੈ ਸਤਨਾਮ ਸ੍ਰੀ ਵਾਹਿਗੁਰੂ ਇੱਥੇ ਬਸ ਨਹੀਂ ਮਾਮਾ ਗਰਭਵਤੀ ਵੀ ਸੀ ਕਹਿੰਦੇ ਸਿੱਖਾਂ ਨੂੰ ਜੰਮਣ ਤੋਂ ਪਹਿਲਾਂ ਕਤਲ ਕਰੋ ਤਾਂ ਕਿ ਇਹਨਾਂ ਦੀ ਨਸਲ ਪੈਦਾ ਨਾ ਹੋ ਸਕੇ ਫਿਰ ਕੀ ਹੋਇਆ ਇੱਕ ਵੱਡੇ ਪੱਥਰ ਦੇ ਉੱਤੇ ਇੱਕ ਮਾਂ ਨੂੰ ਲਟਾਇਆ ਗਿਆ ਤੇ ਉਹਦੇ ਪੇਟ ਦੇ ਉੱਤੇ ਇੱਕ ਛੋਟਾ ਪੱਥਰ ਮਾਰ ਕੇ ਜੰਮਣ ਤੋਂ ਪਹਿਲਾਂ ਮਾਂ ਦੀ ਕੁੱਖ ਵਿੱਚ ਬੱਚਾ ਮਾਰ ਦਿੱਤਾ
ਇਹ ਹੈ ਸਾਡਾ ਇਤਿਹਾਸ। ਤੇ ਜਦਣ ਨਵੰਬਰ 1984 ਝੂਠੇ ਪੁਲਿਸ ਮੁਕਾਬਲੇ ਚੱਲਦੇ ਨਾ ਜੀ, ਗਲਾਂ 'ਚ ਟਾਇਰ ਪਾ ਪਾ ਕੇ ਸਿੱਖਾਂ ਨੂੰ ਅੱਗਾਂ ਲਾਈਆਂ ਗਈਆਂ, ਉਧਰ ਗਰਭਵਤੀ ਮਾਵਾਂ ਨੂੰ ਪੈਟਰੋਲ ਮੂੰਹ ਖੋਲ੍ਹ ਕੇ ਮੂੰਹ ਵਿੱਚ ਪੈਟਰੋਲ ਪਾਇਆ ਗਿਆ ਤੇ ਪੈਟਰੋਲ ਜਿੱਥੇ ਤੱਕ ਜਾਂਦਾ ਅੱਗ ਨਾਲ ਲੈ ਕੇ ਜਾਂਦਾ। ਮਾਂ ਦੇ ਮੂੰਹ ਵਿੱਚ ਪੈਟਰੋਲ ਪਾ ਕੇ ਉਹਦੇ 'ਚ ਤੀਲੀ ਲਾਈ ਜਾਂਦੀ ਸੀ, ਤੁਰ ਅੰਦਰ ਤੱਕ ਬੱਚਾ ਅੰਦਰ ਹੀ ਸਾੜ ਦਿੱਤਾ ਗਿਆ। ਇਹ ਸਾਡਾ ਇਤਿਹਾਸ ਕਿਸੇ ਹੋਰ ਦਾ। ਗੁਰੂ ਦੀ ਹਜ਼ੂਰੀ ਵਿੱਚ ਸੰਗਤ ਵਿੱਚ ਹੱਥ ਜੋੜ ਕੇ ਮਾਫੀ ਮੰਗ ਕੇ ਅਗਲੀ ਗੱਲ ਕਰਨ ਲੱਗਾ, ਕਿਉਂਕਿ ਜ਼ਰੂਰੀ ਬਣਦੀ ਹੈ। ਸ਼ਾਇਦ ਅੱਜ ਇੰਟਰਨੈਟ ਦੇ ਮਾਧਿਅਮ ਦੇ ਜ਼ਰੀਏ ਟੈਲੀਵਿਜ਼ਨ ਚੈਨਲਾਂ ਦੇ ਉੱਤੇ ਨੰਗੇਜ਼ ਵੇਖ ਵੇਖ ਕੇ ਸਾਡੀਆਂ ਅੱਖਾਂ ਪੱਕ ਗਈਆਂ ਤੇ ਗੰਦਾ ਸੁਣ ਸੁਣ ਕੇ ਸਾਡੇ ਕੰਨ ਪੱਕ ਗਏ। ਪਰ ਇੱਕ ਸਮਾਂ ਇਹ ਵੀ ਸੀ, ਕਦੇ ਕਿਸੇ ਨੇ ਦਸਾਂ ਵੀਹਾਂ ਬੰਦਿਆਂ ਦੇ ਸਾਹਮਣੇ ਆਪਣੀ ਧੀ ਦੇ ਕੱਪੜੇ ਪਾਟੇ ਵੇਖੇ? ਮਾਫ ਕਰਨਾ, ਅੱਜ ਨਹੀਂ, ਅੱਜ ਨਹੀਂ, ਪਰ ਇੱਕ ਸਮਾਂ ਸੀ। ਇੱਕ ਮਾਹੌਲ ਤੁਹਾਨੂੰ ਵਿਖਾ ਲੈਣ ਲੱਗਾ। ਬਜ਼ੁਰਗ ਬੈਠੇ ਜੇ, ਕੋਈ ਪੰਚ ਬੈਠਾ, ਕੋਈ ਸਰਪੰਚ ਬੈਠਾ, ਕੋਈ ਤਹਿਸੀਲਦਾਰ ਬੈਠਾ ਹੋਵੇਗਾ, ਕੋਈ ਪਟਵਾਰੀ ਵੀ ਬੈਠਾ ਹੋਵੇਗਾ। ਅੱਜ ਤੋਂ 30 ਸਾਲ ਪਹਿਲਾਂ ਸਾਡੇ ਥਾਣਿਆਂ ਦੀ ਦਿੱਖ ਕਿਹੋ ਜਿਹੀ ਸੀ? ਤੁਸੀਂ ਮੈਨੂੰ ਕਿਹਾ ਨਾ ਕਿ ਸ਼ਹੀਦ ਭਾਈ ਦਿਲਾਵਰ ਸਿੰਘ ਦੀ ਗੱਲ ਸੁਣਨੀ ਹੈ, ਉਹਨਾਂ ਨੂੰ ਇਹ ਕਦਮ ਕਿਉਂ ਚੱਕਣਾ ਪਿਆ? ਕਥਾ ਇੱਥੋਂ ਸ਼ੁਰੂ ਹੋਈ ਰਹੀ ਹੈ। ਥਾਣਿਆਂ ਦੀ ਦਿੱਖ ਇਦਾਂ ਦੀ ਨਹੀਂ ਸੀ ਜਿੱਦਾਂ ਦੀ ਅੱਜ ਦੀ ਹੈ। ਉਦੋਂ ਥਾਣੇ ਖੁੱਲੇ ਸੀ, ਕੱਚੇ ਵਿਹੜੇ ਸੀ ਥਾਣਿਆਂ ਦੇ। ਇੱਕ ਪਾਸੇ ਪਿੱਪਲ ਦਾ ਰੁੱਖ ਹੁੰਦਾ ਸੀ ਜਾਂ ਬੋੜ ਦਾ, ਤੇ ਇੱਕ ਪਾਸੇ ਟਾਹਲੀ ਦਾ ਬੂਟਾ ਹੁੰਦਾ ਸੀ। ਕਿਉਂ ਬਜ਼ੁਰਗੋ? ਇਵੇਂ ਹੀ ਨਾ ਜੀ, ਹੁਣ ਸੁਣਿਓ ਧਿਆਨ। ਇੱਕ 65-70 ਸਾਲ ਦਾ ਬੁੱਢਾ ਪੁਲਿਸ ਵਾਲਿਆਂ ਨੇ ਚੁੱਕ ਲਿਆ। ਕਿਉਂ? ਕਿਉਂਕਿ ਇਸ ਬੁੱਢੇ ਦਾ ਪੋਤਾ ਆਪਣੇ ਸਿੱਖ ਹੋਣ ਦਾ ਹੱਕ ਮੰਗਦਾ ਤੇ ਸਰਕਾਰ ਉਹਨੂੰ ਅੱਤਵਾਦੀ ਕਹਿੰਦੀ ਹੈ। ਅੱਤਵਾਦੀ ਆਏ ਕਿੱਥੋਂ? ਦੁਨੀਆ ਦੇ ਲੋਕ, ਅਸੀਂ ਖਾੜਕੂ ਬਣਨਾ ਨਹੀਂ ਸੀ ਚਾਹੁੰਦੇ, ਸਾਨੂੰ ਬਣਾਇਆ ਗਿਆ। ਅਸੀਂ ਤੇ ਬਾਣੀ ਪੜ੍ਹਦੇ ਬੜੇ ਠੰਡੇ ਸਾਂ, ਸਾਨੂੰ ਤਪਾਇਆ ਗਿਆ। ਜਦੋਂ ਸਿੱਖੀ ਵਿਰੋਧੀ ਤਾਕਤਾਂ ਸਿੱਖਾਂ ਦੇ ਸਿਰ ਤੇ ਚੜ੍ਹ ਕੇ ਨੱਚਦੀਆਂ ਨਾ ਜੀ, ਫਿਰ ਸਾਨੂੰ ਹਥਿਆਰ ਚੁੱਕਣੇ ਪੈ ਗਏ। ਜਦੋਂ ਹਥਿਆਰ ਚੁੱਕ ਲਏ, ਉਧਰ ਸਾਡੇ ਮੱਥੇ ਉੱਤੇ ਖਾੜਕੂਆਂ ਵਾਲਾ ਫੱਟਾ ਲੱਗ ਜਾਂਦਾ ਹੈ, ਅੱਤਵਾਦੀ ਕਿਹਾ ਜਾਂਦਾ ਹੈ। ਬੁੱਢਾ ਗ੍ਰਿਫਤਾਰ ਕਰ ਲਿਆ, ਬੁੱਢੇ ਦੇ ਮਗਰ 52 ਸਾਲਾਂ ਦਾ ਪੁੱਤ ਫੜ ਲਿਆ ਪੁਲਿਸ ਵਾਲਿਆਂ ਥਾਣੇ ਦੇ ਵਿੱਚ। ਛਾਮਾਂ ਪਈਆਂ, ਪਿੱਪਲ ਦੇ ਰੁੱਖ ਦੇ ਨਾਲ ਇੱਕ 65-70 ਸਾਲ ਦਾ ਬੁੱਢਾ ਰੱਸਾ ਪਾ ਕੇ ਬੰਨਿਆ ਹੋਇਆ ਪੁਲਿਸ ਵਾਲਿਆਂ। ਇੱਧਰਲੇ ਪਾਸੇ ਟਾਹਲੀ ਦਾ ਬੂਟਾ, ਟਾਹਲੀ ਦੇ ਰੁੱਖ ਦੇ ਨਾਲ ਸੰਗਲ ਪਾ ਕੇ 52 ਸਾਲਾਂ ਦਾ ਜਵਾਨ ਪੁੱਤ ਇਸੇ ਬੁੱਢੇ ਦਾ ਨੂੜਿਆ ਹੋਇਆ ਹੈ। ਅੰਦਰ ਦੀਆਂ ਅੱਖਾਂ ਨਾਲ ਵੇਖਿਓ ਨਕਸ਼ਾ, ਇਹ ਸਚਿਆਈ ਹੈ। ਸ਼ਾਮਾਂ ਦਾ ਟਾਈਮ, ਨਸ਼ੇ 'ਚ ਧੁੱਤ ਹੋਏ, ਪੰਜੇ ਉਂਗਲਾਂ ਬਰਾਬਰ ਨਹੀਂ। ਮੰਨਿਆ ਕਿ ਸਾਰੇ ਮੁਲਾਜ਼ਮ ਇੱਕੋ ਜਿਹਾ ਨਹੀਂ ਹੁੰਦੇ, ਪਰ ਇਹ 2 ਸਾਲ ਮੁਲਾਜ਼ਮ ਵੀ ਇਵੇਂ ਲੱਗੇ ਜਿਵੇਂ ਸਾਰਿਆਂ ਨੇ ਇਹੋ ਹੀ ਧਾਰ ਲਿਆ ਹੋਵੇ ਕਿ ਸਿੱਖਾਂ ਦੇ ਮੁੰਡੇ ਮਾਰਨੇ ਆ ਤੇ ਮੋਢਿਆਂ ਤੇ ਫੀਤੀਆਂ ਲਵਾਉਣੀਆਂ, ਬਸ ਇਸ ਤੋਂ ਜ਼ਿਆਦਾ ਕੁਝ ਵੀ ਨਹੀਂ। 700 ਮੁੰਡਾ ਇੱਕ ਇੱਕ ਪੁਲਿਸ ਵਾਲੇ ਨੇ ਮਾਰਿਆ, 700। ਇੱਕ ਵਾਰੀ ਕਹਿ ਦਿਓ 7 ਨਾਮ। ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਹਨਾਂ ਨੇ ਚੱਪਾ ਚੱਪਾ ਕਰਕੇ ਪਾਲੇ ਸੀ, ਜਿਹਨਾਂ ਨੇ ਗਿੱਠਾਂ ਨਾਲ ਕੱਦ ਮਣੇ ਆਪਣੇ ਬੱਚਿਆਂ ਦੇ, ਤੇ ਇਹਨਾਂ ਜ਼ਾਲਮਾਂ ਮਾਰਨ ਲੱਗਿਆ ਰਤਾ ਬਿੰਦ ਨਹੀਂ ਲਾਇਆ, ਰਤਾ ਭਰ ਵੀ ਨਾ ਡੋਲੇ। ਪਰ ਯਾਦ ਰੱਖਿਓ, ਸ਼ਾਮਾਂ ਦੇ ਟਾਈਮ 20 ਸਾਲਾਂ ਦੀ ਧੀ ਚੁੱਕੀ ਗਈ ਹੈ ਇਸ ਬੁੱਢੇ ਦੀ ਜਿਹੜਾ ਪਿੱਪਲ ਦੇ ਨਾਲ ਬੰਨਿਆ ਹੋਇਆ। ਸਮਾਂ ਉਹੀ ਸੀ, ਕਦੇ ਤੱਤੀ ਰੇਤਾ ਸੀਸ ਤੇ ਪਈ, ਕਦੇ ਸਾਡਿਆਂ ਪਿੰਡਿਆਂ ਦੇ ਉੱਤੇ ਤੱਤੀਆਂ ਪ੍ਰਿਸਾਂ ਲਾਈਆਂ ਗਈਆਂ। ਡਿਸਟਰਬ ਹੋ ਗਈ ਨਾ ਅੱਗ। ਹੁਣ ਸ਼ਾਮਾਂ ਦੇ ਟਾਈਮ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਨੇ, ਸਾਹਮਣੇ ਭਰਾ ਵੱਜਾ ਹੋਇਆ, ਸਾਹਮਣੇ ਬਾਪ ਵੱਜਾ ਹੋਇਆ, ਤੇ 20 ਸਾਲਾਂ ਦੀ ਧੀ ਦੇ ਉੱਤੇ ਪੁਲਿਸ ਵਾਲੇ ਟੁੱਟ ਕੇ ਪੈ ਗਏ, ਕੱਪੜੇ ਪਾੜ ਦਿੱਤੇ ਧੀ ਦੇ। ਤੇ ਇੱਕ ਬਾਪ ਦੇ ਸਾਹਮਣੇ ਜਦੋਂ ਧੀ ਨਿਰਵਸਤਰ ਹੋ ਗਈ ਹੈ ਤੇ ਬਾਪ ਨੂੰ ਧਰਤੀ ਵੇਲ ਨਹੀਂ ਦਿੰਦੀ, ਉਹ ਪੈਰ ਦੇ ਗੂਠੇ ਨਾਲ ਮਿੱਟੀ ਪੁੱਟਦਾ, ਧਰਤੀ ਪਾਟ ਜਾਵੇ ਮੈਂ ਵਿੱਚ ਧਸ ਜਾਵਾਂ, ਕਿਉਂਕਿ ਸਾਹਮਣੇ ਧੀ ਦੇ ਉੱਤੇ ਦਰਿੰਦੇ ਟੁੱਟ ਕੇ ਪਏ ਨੇ। ਨੌਜਵਾਨੋ, ਇਹ ਆਪਣਾ ਇਤਿਹਾਸ ਹੈ। ਤੁਸੀਂ ਅੱਜ ਦੀਵਾਨਾਂ 'ਚ ਬੈਠ ਕੇ ਮੋਬਾਈਲ ਚਲਾ ਰਹੇ ਹੋ ਨਾ, ਕਦੇ ਆਪਣੇ ਵੱਡਿਆਂ ਵਾਲੀਆਂ ਝਾਤ ਮਾਰਿਓ।
कि साढ़े घर दियां इज्जतां थाणियां विच लिजा के किदां बेपत कीतियां जांदियां सी। हुण एक जवान भरा दे सामने जवान भैण दे वस्त्र पाड़ेगा ते संगलां विच जकड़िया होया 5 सालां दा इस भैण दा भरा शेर वांगू दहाड़ दहाड़ के पता की कहिंदा, एक बार मेरिया बाहां ते खोलो फिर वेखो खालसे दे हाथ। पर बेबसी है लोहे दे संगल ने, हो कुछ नहीं सकदा। खूहां दे खूह भर दते लाशां दे नाल, दरियावां विच रोड़ दते टुकड़े कर करके, कदे सुक्का अज खूहां विच पानी नहीं। पर किसे खूह दी मौण दे उते बैठ के दो घड़ियां दो पल जरूर सोचियो ते तुहानूं विचों इक आवाज आउंदी महसूस होवेगी। केड़ी आवाज? के जिहड़े पुलिस मुकाबलां विच शहीद करके खूहां विच सुट्टे गए ना, ਉਹ ਵਿੱਚੋਂ ਆਵਾਜ਼ ਦੇਣਗੇ, ਓ ਸਾਡੇ ਮਾਪਿਆਂ ਨੂੰ ਜਾ ਕੇ ਦੱਸ ਦਿਓ ਕਿ ਜ਼ਾਲਮਾਂ ਨੇ ਸਾਨੂੰ ਮਾਰ ਕੇ ਇਸ ਖੂਹ ਦੇ ਵਿੱਚ ਸੁੱਟਿਆ। ਸੁੱਟਿਆ ਜਰਾ ਅਗਲੀਆਂ ਲੈਣਾ ਢਾਡੀ ਜਥਾ ਹੋਗਾ। मुकाबले खाली करते पिंड बाजार, सिवया बच्चे लाशा बल दिना लाशा बन दीना मामा रो दिया चारो चार हुंदा कहर मुकावण वास्ते। कावण वास्ते वारस चुक लवो हथियार, हरी मैं हथ बन कर दी बेनती, आखे लग जा मेरिया मन ना समय दिया हाकमा। एक बार सारी संगत फिर प्यार में जाओ, आखो सतनाम श्री वाहे श्री वाहे गुरु। जेड़ा कार्ज इस तो बाद फिर योध्या ने किया ना, जे वो ये काम ना कर दे शायद अज तुहाडे विचों भी कई इत्थे ना बैठे होंदे। पता नहीं अगला दिन पुलिस मुकाबले दा किहदा बन जाना सी। पिंडां दे पिंड खाली कर दिते, लगातार दो दो चार चार सिवे वाले। फिर मामा ने छीणे पुत जम्मे भाई जगतार सिंह हवारे वाले वर्गे, भाई जगतार सिंह तारा, भाई बलवंत सिंह राजोआणा, शहीद भाई दिलावर सिंह। मैं कहदी कहदी गल करा, फिर इन्हां बिड़ा चुक्या पंजाब दे सिवे ठंडे किवें होणगे, अगा किवें रुकण गियां। बेअंत सिंह दी सरकार है, झूठे पुलिस मुकाबले बन रहे ने। केपीए सिगल दे इशारे दे उत्ते पंजाब पुलिस एक एक बंदे ने चार चार साढ़े चार चार सौ मुंडा शहीद कर दिता। जे गिणती करिए तो एक ने 700 भी किया। पिंडां दे पिंड खाली होगा कि नहीं होगा? साडा इतिहास का बनेगा कित्थों? 24-25 साल असी गाउण वाले ने मूँह बंद रखिया, 24-25 साल तुसी सुनन वाले ने कन्नां च उंगलियां लई रखियां, ते जदों इंटरनेट दा माध्यम आया ते उदों तक दे बच्चों नूं, अज 25 साल दे बच्चों नूं पुछ के वेखो पिंडां वाला कौन सी। इते इंटरनेट दे माध्यम दे जरिए पता लगा कि बाबा जरनैल सिंह जी कौन सी नहीं। 25 साल बात नहीं पाई किसी ने, इन्ना डर विच रहे असीं। पर गुरु बाबा कृपा करे, यह मर्दां दा इतिहास है। सानू किसी ने मंदिर विच सद के नहीं कहना कि बाबा जरनैल सिंह की गल सुनाओ, किसी ने मसीत विच सद के नहीं कहना कि शहीद भाई दिलावर सिंह की वार सुनाओ। इन्हां योध्यां दीआं वारां गुरु ग्रंथ साहिब महाराज की गोद दे विच ही गूंजदियां रहणगियां। योध्यां दीआं वारां गुरु घरां दे विच ही गाईआं जाणगियां। इह साडा इतिहास है। हुण जे आपां गल
गुरु नानक साहब जी करांगे ते जे हीरोदीन बाबर दा नां ते नाल आवेगा आवेगा क्यों जी आवेगा ना ते जे गल आपां पंजवें पातशाह दी शहीदी दी करांगे फिर चंदू दा नां ते नाल आवेगा आवेगा ते जे आपां छोटे साहबजादे दी गल करांगे ते गंगू दा नां नाल आवेगा आवेगा ते जे गुरु गोबिंद सिंह महाराजां दी गल करांगे ते औरंगजेब दी गल नाल होनी है ते जे आपां कदे बाबा जरनैल सिंह जी दी गल करांगे ते इंदिरा गांधी दी गल नाल होनी है ते जे आपां शहीद भाई दिलावर सिंह दी गल करांगे ना तां फिर बेअंत सिंह दी गल तां नाल होनी है जिहनूं बेअंता बुचड़ आपां कहिंदे आ उहदे घर विच वी तां जम्मे सी पर साडे घर क्यों उजाड़े भाई साडियां दाड़ियां जां साडियां दस्तारां इहनां नूं क्यों चुभियां अज दा माहौल वी इही कह रिहा तुसीं वेख रहे हो सारा कुछ ਕਿਹੜਾ ਮਾੜਾ ਕੰਮ ਕੀਤਾ ਭਾਈ ਅੰਮ੍ਰਿਤਪਾਲ ਹੋਣਾ ਖਾਲਸਾ ਵੀਰ ਵਾਲਿਆਂ ਨੇ ਬਾਈ ਇੰਨੇ ਮਾਮਾ ਦੇ ਪੁੱਤ ਨਸ਼ਿਆਂ ਤੋਂ ਹਟਾ ਕੇ ਉਹਨਾਂ ਨੇ ਗੁਰੂ ਵਾਲੇ ਬਣਾ ਦਿੱਤੇ ਫਿਰ ਕਹਿੰਦੇ ਜੀ ਉਹਦੀ ਜਾਂਚ ਹੋਣੀ ਚਾਹੀਦੀ ਹੈ ਕੀ ਜਾਂਚ ਕਰੋਗੇ ਇਹ ਤਾਣੇ ਬਾਣੇ ਬੁਣੇ ਗਏ ਸਾਰੇ ਇਹ ਤਾਣੇ ਬਾਣੇ ਬੁਣੇ ਗਏ ਨੇ ਸਾਰੇ ਕੀ ਜਾਂਚ ਕਰੋਗੇ ਸਰਕਾਰ ਕਦੇ ਆਪਣੀ ਹੇਠੀ ਬਰਦਾਸ਼ਤ ਨਹੀਂ ਕਰ ਸਕਦੀ ਤੁਹਾਡੇ ਸਿਰ ਤੇ ਕਿੰਨਾ ਕਰਜ਼ਾ ਸਰਕਾਰ ਨੂੰ ਕੋਈ ਦੁੱਖ ਨਹੀਂ ਤੁਹਾਡੇ ਬੱਚੇ ਨਸ਼ਿਆਂ ਦੇ ਟੀਕੇ ਲਾ ਲਾ ਕੇ ਕੰਧਾਂ ਖੂੰਜਾਂ ਖੋਲਿਆਂ 'ਚ ਪਏ ਨੇ ਮਰ ਗਏ ਸਰਕਾਰ ਨੂੰ ਕੋਈ ਦੁੱਖ ਨਹੀਂ ਤੁਸੀਂ ਫਾਹੇ ਲੈ ਕੇ ਮਰਦੇ ਹੋ ਸਰਕਾਰ ਨੂੰ ਕੋਈ ਦੁੱਖ ਨਹੀਂ ਸਰਕਾਰ ਨੂੰ ਇੱਕੋ ਇੱਕ ਫਿਕਰ ਤੇ ਦੁੱਖ ਹੈ ਕਿ ਪੰਜਾਬ ਦਾ ਨੌਜਵਾਨ ਪੜ੍ਹ ਲਿਖ ਕੇ ਸਾਡੇ ਨਾਲ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰਨ ਜੋਗਾ ਕਿਉਂ ਹੋ ਗਿਆ ਇਸੀ ਗੱਲ ਦਾ ਦੁੱਖ ਹੈ ਸਰਕਾਰ ਨੂੰ ਇਹ ਸੱਚਾਈ ਹੈ ਮੈਂ ਧਾਰਮਿਕ ਅਦਾਰੇ ਵਾਲਿਆਂ ਨੂੰ ਵੀ ਬੇਨਤੀ ਕਰਦਾ ਹੁੰਦਾ ਜਿੱਥੇ ਵੀ ਜਾਵਾਂ ਘਰ ਹੋਵੇ ਬਾਬਾ ਦੀਪ ਸਿੰਘ ਜੀ ਦਾ ਥੋੜਾ ਜਿਹਾ ਸਿਰ ਮਾਰ ਕੇ ਘਰ ਆ ਭਰਿਓ ਘਰ ਹੈ ਬਾਬਾ ਦੀਪ ਸਿੰਘ ਜੀ ਦਾ ਘਰ ਹੈ ਗੁਰੂ ਰਾਮਦਾਸ ਮਹਾਰਾਜ ਜੀ ਦਾ ਪੱਕੀ ਗੱਲ ਹੈ ਨਾ ਜੀ ਤੇ ਕਿਸੇ ਦੇ ਘਰ ਦੇ ਵਿੱਚ ਤੀਜਾ ਬੰਦਾ ਕੋਈ ਫੋਟੋ ਜਾਂ ਕੋਈ ਬੋਰਡ ਜਾਂ ਕੋਈ ਫਲੈਕਸ ਟੰਗ ਸਕਦਾ ਜਿਹਦਾ ਘਰ ਹੈ ਉਹਦਾ ਹੱਕ ਹੈ ਸਾਡੇ ਘਰ ਵਿੱਚ ਆਣ ਕੇ ਕੋਈ ਤੀਜੇ ਘਰ ਦਾ ਉੱਠ ਕੇ ਆਣ ਕੇ ਕੋਈ ਆਪਣੇ ਨਾਂ ਦੀ ਜਾਂ ਆਪਣੇ ਬਾਬੇ ਪੜਦਾਦੇ ਦੀ ਫੋਟੋ ਟੰਗ ਦੇਵੇ ਬਰਦਾਸ਼ਤ ਕਰੋਗੇ ਨਹੀਂ ਕਰੋਗੇ ਨਾ ਤੇ ਸਾਡੇ ਧਾਰਮਿਕ ਗੁਰਦੁਆਰਿਆਂ ਵਿੱਚ ਧਾਰਮਿਕ ਇਤਿਹਾਸਕ ਗੁਰਦੁਆਰਿਆਂ ਵਿੱਚ ਜਿੱਥੇ ਬੋਰਡ ਲੱਗਿਆ ਹੋਣਾ ਚਾਹੀਦਾ ਸੀ ਆਵੋ ਸਿੱਖ ਸਤਿਗੁਰੂ ਕੇ ਪਿਆਰ ਹੋ ਗਾਵੋ ਸੱਚੀ ਬਾਣੀ ਜਿੱਥੇ ਬੋਰਡ ਲੱਗਿਆ ਹੋਣਾ ਚਾਹੀਦਾ ਸੀ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ ਜਿੱਥੇ ਬੋਰਡ ਲੱਗਿਆ ਹੋਣਾ ਚਾਹੀਦਾ ਸੀ ਜੋ ਤੋ ਪ੍ਰੇਮ ਖੇਲਣ ਕਾ ਚਾਹੋ ਧਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਧਰੀ ਜਾ ਸਿਰ ਦੀਜੇ ਕਾਣਾ ਕੀਜੇ ਜਿੱਥੇ ਇਹ ਬੋਰਡ ਲੱਗਣੇ ਚਾਹੀਦੇ ਸੀ ਨਾ ਅੱਜ ਉਹਨਾਂ ਇਤਿਹਾਸਕ ਗੁਰਦੁਆਰਿਆਂ ਦੇ ਬਾਹਰਲੇ ਪਾਸੇ ਬੋਰਡ ਪਤਾ ਕਿਹੜੇ ਲੱਗੇ ਆ ਆਈਲੈਟ ਕਰਕੇ ਕੈਨੇਡਾ ਜਾਣ ਵਾਲੇ ਮਿਲੋ ਆਈਲੈਟ ਕਰਕੇ ਯੂਕੇ ਜਾਣ ਵਾਲੇ ਮਿਲੋ ਆਈਲੈਟ ਕਰਕੇ ਨਿਊਜ਼ੀਲੈਂਡ ਜਾਣ ਵਾਲੇ ਮਿਲੋ ਕਿਤੇ ਬੋਰਡ ਨਹੀਂ ਲੱਗਿਆ ਕਿ ਕਿਤੇ ਲਿਖਿਆ ਹੋਵੇ ਕਿ ਗੁਰੂ ਰਾਮਦਾਸ ਮਹਾਰਾਜਿਆਂ ਨੂੰ ਮਿਲੋ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰੋ ਗੁਰੂ ਅਰਜਨ ਦੇ ਮਹਾਰਾਜਿਆਂ ਦੇ ਦਰਸ਼ਨ ਕਰੋ ਕਿਤੇ ਨਹੀਂ ਲਿਖਿਆ ਇਹ ਦੁਖਾਂਤ ਹੈ ਸਾਡੀ ਕੌਮ ਦਾ ਅਸੀਂ ਇੱਥੋਂ ਤੱਕ ਸੀਮਤ ਰਹਿ ਗਏ ਫਿਰ ਸਾਨੂੰ ਧਰਨੇ ਲਾਉਣੇ ਪੈਂਦੇ ਨੇ ਹੱਕ ਲੈਣ ਵਾਸਤੇ ਇਸੇ ਤਰ੍ਹਾਂ ਬਿੜਾ ਚੁੱਕਿਆ ਸੀ ਭਾਈ ਜਗਤਾਰ ਸਿੰਘ ਵਾਰੇ ਹੋਣਾ ਕਿ ਇਹ ਅੱਗਾਂ ਕਿਵੇਂ ਠੰਡੀਆਂ ਹੋਣ ਹੁਣ ਭਾਲ ਕੀਤੀ ਗਈ ਮੁੱਖ ਮੰਤਰੀ ਬੇਅੰਤ ਸਿੰਘ ਪੰਜਾਬ ਦਾ ਜਿਹਨੂੰ ਆਪਾਂ ਬੇਅੰਤਾ ਬੁੱਚੜ ਕਹਿੰਦੇ ਆ ਤਿੰਨ ਕਾਰਾਂ ਸੀ ਹੂ ਭੂ ਤਿੰਨ ਕਾਰਾਂ ਇੱਕੋ ਜਿਹੀਆਂ ਭੁਲੇਖਾ ਪਾਉਣ ਵਾਸਤੇ ਤੇ ਕਿਹੜੀ ਕਾਰ ਵਿੱਚ ਬੈਠ ਕੇ ਜਾਣਾ ਇਹ ਮੌਕੇ ਦੀ ਮੌਕੇ ਡਿਸੀਜਨ ਲਿਆ ਜਾਂਦਾ ਸੀ ਹੁਣ ਕਾਰ ਦੀ ਭਾਲ ਕੀਤੀ ਦਿੱਲੀ ਪਹੁੰਚ ਗਿਆ ਭਾਈ ਜਗਤਾਰ ਸਿੰਘ ਵਾਰਾ ਇੱਕ ਹੋਟਲ ਤੇ ਬੈਠਾ ਚਾਹ ਪੀਂਦਾ ਅੱਗੇ ਅਖਬਾਰ ਪਈ ਉਹਦੇ ਤੇ ਇੱਕ ਐਡ ਲੱਗੀ ਹੈ ਕਿ ਦੱਤਾ ਪਰਿਵਾਰ ਕਾਰ ਵੇਚ ਰਿਹਾ ਐਡ ਵੇਖ ਕੇ ਐਡਰੈਸ ਮਿਲਿਆ ਦੱਤਾ ਪਰਿਵਾਰ ਦੇ ਘਰ ਦੀ ਬਿੱਲ ਭੱਜੀ ਦਰਵਾਜ਼ਾ ਖੁੱਲਿਆ ਆਪ ਜੀ ਕਾਰ ਵੇਚ ਦਿਓ ਅੰਦਰ ਲੰਘ ਆਓ ਚਾਹ ਫਿਰ ਬਣ ਗਈ ਇੱਕ ਪਾਸੇ ਗਰਾਜ ਵਿੱਚ ਕਾਰ ਖੜੀ ਹੈ ਨਾਲੇ ਤੇ ਭਾਈ ਜਗਤਾਰ ਸਿੰਘ ਵਾਰਾ ਕਾਰ ਵਾਲੀਏ ਵੇਖਦਾ ਨਾਲੇ ਚਾਹ ਦੀਆਂ ਚੁਸਕੀਆਂ ਤੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਕੇ ਕਹਿੰਦਾ ਹੇ ਬਾਜਾਂ ਵਾਲਿਆ ਕਿੰਨਾ ਚੰਗਾ ਹੋਵੇ ਜੇ ਕਿਤੇ ਇਹ ਲੋਹਾ ਸਾਡੇ ਕੰਮ ਆ ਸਕੇ 40,000 ਤੋਂ ਗੱਲ ਸ਼ੁਰੂ ਹੋਈ 36,000 ਵਿੱਚ ਗੱਲ ਮੁੱਕੀ ਪਟਿਆਲੇ ਲੈਣ ਕੇ ਡੇਂਟਿੰਗ ਪੇਂਟਿੰਗ ਵਾਲਿਆਂ ਨੂੰ ਕਾਰ ਦਿੱਤੀ ਸੱਜਣਾ ਹੂ ਬਹੂ ਕਾਰ ਉਦਾਂ ਦੀ ਬਣਾ ਦੇ ਜਿੱਦਾਂ ਦੀ ਕਾਰ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਹਿ ਕੇ ਜਾਂਦਾ ਦਿਨ ਗਿਣ ਮਿੱਥੇ ਕੇ ਕਾਰ ਉਦਾਂ ਦੀ ਤਿਆਰ ਹੋ ਗਈ 31 ਅਗਸਤ ਦਿਨ ਗਿਣਿਆ ਮਿੱਥਿਆ ਗਿਆ ਆਰ ਡੀ ਐਕਸ ਦੇ ਨਾਲ ਇੱਕ ਬਿਲਟ ਬੰਬ ਤਿਆਰ ਕੀਤਾ ਗਿਆ ਬਿਲਟ ਇੱਕ ਆਪਾਂ ਜਿਹੜੀ ਬਿਲਟ ਲਾਉਂਦੇ ਹਾਂ ਇੱਕ ਉਮੇ ਦੀ ਬਿਲਟ ਹੈ ਜਿਹੜਾ ਬਿਲਟ ਵਾਲਾ ਬੰਬ ਭਾਵ ਉਹ ਬਿਲਟ ਲੱਕ ਨੂੰ ਲਾਉਣੀ ਹੈ ਉਹਦੇ ਵਿੱਚ ਬਰੂਦ ਭਰਿਆ ਹੋਇਆ ਤੇ ਆਪਣੇ ਆਪ ਨੂੰ ਭਾਵ ਕੇ ਜਿਸ ਬੰਦੇ ਨੂੰ ਮਾਰਨਾ ਨਾ
ਉਹਦੀ ਮੌਤ ਤੋਂ ਪਹਿਲਾਂ ਆਪਣੀ ਮੌਤ ਦਾ ਖਤਰਾ ਹੈ, ਆਪਣੇ ਆਪ ਨੂੰ ਮੌਤ ਦੇ ਹਵਾਲੇ ਕਰ ਦੇਣਾ। ਧੰਨ ਬਾਬਾ ਦੀਪ ਸਿੰਘ ਦੇ ਅਸਥਾਨ ਦੇ ਉੱਤੇ ਬੈਠੇ ਜੇ, ਬਾਬੇ ਨੇ ਵੀ ਆਪਣੇ ਆਪ ਨੂੰ ਮੌਤ ਦੇ ਹਵਾਲੇ ਕਰਨ ਤੋਂ ਪਹਿਲਾਂ ਅਰਦਾਸ ਕਰ ਲਈ ਸੀ। ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀਓ, ਓਨੀ ਦੇਰ ਤੱਕ ਮੇਰੇ ਵਜੂਦ ਵਿੱਚ ਸਵਾਸ ਰੱਖਣੇ ਜਿੰਨੀ ਦੇਰ ਤੱਕ ਮੈਂ ਗੁਰੂ ਘਰ ਨੂੰ ਆਜ਼ਾਦ ਨਹੀਂ ਕਰਵਾ ਲੈਂਦਾ। ਇਹਦਾ ਮਤਲਬ ਆਪਣੀ ਅੰਤਮ ਅਰਦਾਸ ਬਾਬਾ ਜੀ ਨੇ ਆਪ ਕੀਤੀ। ਤੇ ਹੁਣ ਇੱਥੇ ਵੀ ਝਗੜਾ ਪੈ ਚੱਲਾ, ਭਾਈ ਬਲਵੰਤ ਸਿੰਘ ਰਾਜੋਹਣਾ ਕਹਿੰਦਾ ਸੇਵਾ ਮੈਂ ਕਰਨੀ ਹੈ, ਭਾਈ ਪਰਮਜੀਤ ਸਿੰਘ ਜੀ ਭੋਰਾ ਕਹਿੰਦਾ ਸੇਵਾ ਮੈਂ ਕਰਨੀ ਹੈ, ਸ਼ਹੀਦ ਭਾਈ ਦਿਲਾਵਰ ਸਿੰਘ ਕਹਿੰਦਾ ਇਹ ਬੈਲਟ ਮੈਂ ਬੰਨਣੀ ਹੈ। ਝਗੜਾ ਪੈ ਗਿਆ, ਕਹਿੰਦੇ ਪਰਚੀਆਂ ਪਾ ਲਓ। ਭਾਈ ਜਗਤਾਰ ਸਿੰਘ ਵਾਰੇ ਹੋਣਾ ਪਰਚੀਆਂ ਪਾਈਆਂ, ਪਰਚੀਆਂ ਪਾ ਲਓ। ਹੁਣ ਪਰਚੀ ਨਿਕਲੀ ਆਈ ਹੈ ਸ਼ਹੀਦ ਭਾਈ ਦਿਲਾਵਰ ਸਿੰਘ ਦੇ ਨਾਂ ਵਾਲੀ ਤੇ ਚਾਹ ਚੜ ਗਿਆ। ਇਹਨੂੰ ਕਹਿੰਦੇ ਆ ਜਦ ਤੋਂ ਪ੍ਰੇਮ ਖੇਲਣ ਕਾ ਚਾਓ ਸਿਰ ਤਰਤਲੀ ਗਲੀ ਮੇਰੀ। ਆਹੋ ਇਹ ਹੈ ਮੋਹੇ ਮਰਨੇ ਕਾ ਚਾਓ, ਇਹਨੂੰ ਕਹਿੰਦੇ ਨੇ ਕਿ ਸਿਰ ਦਿੱਤੀਆਂ ਬਾਜ ਨਹੀਂ ਰਹਿਣਾ, ਧਰਮ ਸਿਰ ਦਿੱਤੀਆਂ ਬਾਜ ਨਹੀਂ ਰਹਿਣਾ। ਭਾਈ ਦਿਲਾਵਰ ਦੇ ਹਿੱਸੇ ਵਿੱਚ ਸੇਵਾ ਆਈ ਤੇ ਉਹਨੇ ਆਪਣੀ ਅੰਤਮ ਅਰਦਾਸ ਆਪ ਕੀਤੀ ਆ। ਬਾਹਰ ਦੇ ਅੰਕੜੇ ਕਹਿਣ ਲੱਗਾ, ਉਹਦੇ ਤੋਂ ਬਾਅਦ ਭਾਈ ਸੰਦੀਪ ਸਿੰਘ ਭਾਈ ਦੀਪ ਸਿੱਧੂ ਦੀ ਆਖਰੀ ਕਵਿਤਾ ਕਹਿ ਕੇ ਮੈਂ ਸਮਾਪਤੀ ਕਰ ਦੇਣੀ ਆ। ਥੋੜੀ ਜਿਹੀ ਇਕਾਗਰਤਾ ਬਣਾ ਕੇ ਰੱਖਿਓ, ਜੋ ਤੁਸੀਂ ਹੁਕਮ ਲਾਇਆ ਮੈਂ ਉਹ ਹੁਕਮ ਸਿਰ ਮੱਥੇ ਮੰਨਦਾ ਹੋਇਆ ਤੁਹਾਡੇ ਨਾਲ ਉਹ ਗਥਾ ਮੈਂ ਸਾਂਝੀਆਂ ਕਰ ਰਿਹਾ, ਕਿਉਂਕਿ ਵਾਰ ਗਾਉਣੀ ਵੀ ਮਰਦਾਂ ਦਾ ਕੰਮ, ਵਾਰ ਨੂੰ ਸੁਣਨਾ ਵੀ ਮਰਦਾਂ ਦਾ ਕੰਮ, ਵਾਰ ਕਰਨਾ ਵੀ ਮਰਦਾਂ ਦਾ ਕੰਮ, ਵਾਰ ਨੂੰ ਸਹਿਣਾ ਵੀ ਮਰਦਾਂ ਦਾ ਕੰਮ। ਸੁਣਿਓ ਧਿਆਨ ਦੇ ਨਾਲ, ਭਾਈ ਦਿਲਾਵਰ ਸੇ ਜਦੋਂ ਲੱਕ ਦੇ ਨਾਲ ਬਰੂਦ ਵਾਲੀ ਬਿਲਟ ਲਾਈ ਨਾ ਤੇ ਆਪਣੀ ਅੰਤਮ ਅਰਦਾਸ ਆਪ ਕੀਤੀ, ਜਦੋਂ ਸ਼ਾਮਾਂ ਪਈਆਂ ਤੇ ਤੁਰਨ ਲੱਗਾ ਤੇ ਤੁਰਨ ਲੱਗਿਆਂ ਦੀ ਭਾਈ ਜਗਤਾਰ ਸਿੰਘ ਵਾਰੇ ਨੇ ਬਾਂਹ ਫੜ ਲਈ, ਕਹਿੰਦਾ ਦਿਲਾਵਰ ਸਿਆ ਸੰਭਲ ਕੇ ਜਾਈ, ਵੇਖੀ ਜੇ ਕਿਤੇ ਸਮਾਂ ਹੱਥੋਂ ਲੰਘ ਗਿਆ ਤੇ ਮੁੜ ਕੇ ਜੋ ਕੁਝ ਆਪਣੇ ਨਾਲ ਹੋਣ ਵਾਲਾ ਤੂੰ ਭਲੀ ਭਾਂਤ ਜਾਣਦਾ, ਵੇਖੀ ਕਿਤੇ ਸਮਾਂ ਹੱਥੋਂ ਲੰਘ ਨਾ ਜਾਵੇ। ਰੁਕ ਕੇ ਭਾਈ ਦਿਲਾਵਰ ਆਖਣ ਲੱਗਾ ਜਗਤਾਰ ਸਿਆ ਮੈਂ ਆਪਣੀ ਅੰਤਮ ਅਰਦਾਸ ਆਪ ਕੀਤੀ ਏ, ਤੇ ਆਪਣੀ ਅੰਤਮ ਅਰਦਾਸ ਦੇ ਮਤਲਬ ਦੱਸਣ ਦੇ ਤੈਨੂੰ ਲੋੜ ਨਹੀਂ ਕਿ ਅੰਤਮ ਅਰਦਾਸ ਦਾ ਮਤਲਬ ਕੀ ਹੁੰਦਾ। ਰਹੀ ਗੱਲ ਸਮਾਂ ਲੰਘਣ ਦੀ ਜਾਂ ਨਾ ਲੰਘਣ ਦੀ, ਕਹਿੰਦਾ ਤੂੰ ਰੇਡੀਓ ਜਾਂ ਟੀਵੀ ਆਨ ਕਰਕੇ ਬਹਿ ਜਾ, ਤੈਨੂੰ 5:15 ਵਾਲੀਆਂ ਖਬਰਾਂ ਦੱਸ ਦੇਣਗੀਆਂ ਕਿ ਇਹ ਸਮਾਂ ਲੰਘਿਆ ਕਿ ਨਹੀਂ ਲੰਘਿਆ, ਜੇ ਲੰਘਿਆ ਤੇ ਕਿਵੇਂ ਲੰਘਿਆ, ਜੇ ਨਹੀਂ ਲੰਘਿਆ ਤੇ ਕਿਉਂ ਨਹੀਂ ਲੰਘਿਆ, ਇਹ ਤੈਨੂੰ ਖਬਰਾਂ ਦੱਸਣਗੀਆਂ। ਇੰਨੀ ਗੱਲ ਕਹਿ ਕੇ ਸੂਰਮਾ ਛੱਡ ਕੇ ਜਕਾਰਾ ਹੋ ਕੇ ਕਾਰ ਸਵਾਰ ਆਪ ਮੁੱਖ ਮੰਤਰੀ ਦੇ ਦਫ਼ਤਰ ਦੇ ਅੱਗੇ ਜਿਹੜੀਆਂ ਕਾਰਾਂ ਲੱਗਦੀਆਂ ਨਾ 3, ਉਹਦੇ ਵਿੱਚ ਗਵਲੇ ਨੰਬਰ ਤੇ ਜਾ ਕੇ ਦੂਜੇ ਨੰਬਰ ਤੇ ਜਾ ਕੇ ਕਾਰ ਭਾਈ ਦਿਲਾਵਰ ਸਿੰਘ ਦੀ ਲੱਗ ਗਈ। ਜਦੋਂ ਐਨ ਛੁੱਟੀ ਦਾ ਟਾਈਮ ਹੋਇਆ, ਕਮਾਂਡੋ ਫੋਰਸ ਵਾਲਿਆਂ ਦੇ ਨਾਲ ਪੰਜਾਬ ਦਾ ਮੁੱਖ ਮੰਤਰੀ ਹੈ ਬੇਅੰਤਾ ਬੁੱਚੜ, ਇੱਕ ਇੱਕ ਕਦਮ ਚੱਲ ਕੇ ਮਾਨੋ ਕਾਰਾਂ ਵੱਲ ਨੂੰ ਤੁਰਿਆ ਆਉਂਦਾ, ਮੌਤ ਦੇ ਬਾਂਬਰੋਲੇ ਵਿੱਚ ਆਉਣ ਵਾਸਤੇ ਤੁਰਿਆ ਆਉਂਦਾ, ਕੌਣ ਜਾਣਦਾ ਕਿ ਕਿੱਥੇ ਮੌਤ ਉਡੀਕਾਂ ਕਰਦੀ ਹੈ। ਜਦੋਂ ਉਹ ਤੁਰਿਆ ਆਉਂਦਾ ਤੇ ਭਾਈ ਦਿਲਾਵਰ ਸਿੰਘ ਵੇਖਦਾ ਮੁੱਖ ਮੰਤਰੀ ਬੇਅੰਤ ਬੁੱਚੜ ਨੇ ਨੇੜੇ ਆਉਂਦਿਆਂ ਆਉਂਦਿਆਂ ਪੈਂਤੜਾ ਬਦਲ ਲਿਆ ਵੀ ਅੱਜ ਪਹਿਲੇ ਨੰਬਰ ਵਾਲੀ ਗੱਡੀ ਵਿੱਚ ਬਹਿ ਕੇ ਜਾਣਾ। ਜਦੋਂ ਉਹਨੇ ਪਹਿਲੇ ਨੰਬਰ ਵਾਲੀ ਕਾਰ ਵੱਲ ਨੂੰ ਆਪਣੀ ਕਦਮ ਵਧਾਉਣ ਲੱਗਾ ਨਾ ਤੇ ਬਾਜ ਵਾਲੀ ਅੱਖ ਦੇ ਨਾਲ ਭਾਈ ਦਿਲਾਵਰ ਸਿੰਘ ਨੇ ਤੱਕਿਆ। ਉਹਨੇ ਸੋਚਿਆ ਸੱਚਮੁੱਚ ਜੇ ਅਗਲੀ ਗੱਡੀ ਵਿੱਚ ਬਹਿ ਗਿਆ ਤੇ ਮੇਰੇ ਹੱਥੋਂ ਸਮਾਂ ਲੰਘ ਜਾਵੇਗਾ, ਤੇ ਜੇ ਸਮਾਂ ਲੰਘ ਗਿਆ ਤੇ ਫਿਰ ਮੇਰੇ ਆਉਣ ਦਾ ਫਾਇਦਾ ਕੀ ਹੋਇਆ। ਉਹਨੇ ਕਲਗੀ ਵਾਲੇ ਪਾਸੇ ਨੂੰ ਕੀਤਾ ਯਾਦ, ਕਾਰ ਦੇ ਦਰਵਾਜ਼ੇ ਵਿੱਚ ਮਾਰੀ ਹੈ ਲੱਤ, ਖੁੱਲਿਆ ਕਾਰ ਦਾ ਦਰਵਾਜ਼ਾ, ਸ਼ੇਰ ਨੇ ਮਾਰੀ ਮਾਰ ਛਾਲ ਤੇ ਉਹਨੇ ਬੰਬ ਦਾ ਪਾਤਾ ਰੌਲਾ। ਜਦੋਂ ਭਾਈ ਦਿਲਾਵਰ ਨੇ ਬੰਬ ਦਾ ਰੌਲਾ ਪਾਇਆ, ਨਾਲ ਦੇ ਕਮਾਂਡੋ ਫੋਰਸ ਵਾਲੇ ਭੱਜਣ ਲੱਗੇ ਕਿਹੜਾ ਬੰਬ, ਕਿੱਧਰ ਬੰਬ, ਕੌਣ ਬੰਬ। ਇੰਨੀ ਦੇਰ ਨੂੰ ਸ਼ੇਰ ਨੇ ਮਾਰੀਆਂ 2 ਛਾਲਾਂ, ਜਾ ਕੇ ਮੁੱਖ ਮੰਤਰੀ ਦਾ ਭਰ ਲਿਆ ਕਲਾਵਾ, ਇੱਕ ਬਾਹ ਪਾ ਕੇ ਉੱਪਰ ਦੀ ਲਾ ਲਿਆ ਛਾਤੀ ਦੇ ਨਾਲ, ਦੂਜਾ ਹੱਥ ਲਾ ਕੇ ਬਿਲਟ ਦੇ ਉੱਤੇ, ਹੱਥ ਪਿਆ ਬਟਨ ਤੇ ਚੱਲ ਗਏ ਪਟਾਕੇ ਬਲਵਾ। ਜਾਵੜਾ ਕੰਗਣਾ ਕੱਚ ਦਿਆ ਮੌਕਾ ਤੇ
ਵੇਖ ਕੇ ਦਿਲਾਵਰ ਸਿੰਘ ਸ਼ੇਰ ਨੇ ਮੌਕਾ ਦੇਖ ਕੇ ਦਿਲਾਵਰ ਸਿੰਘ ਸ਼ੇਰ ਨੇ ਪੈ ਗਿਆ ਤੇ ਮੱਛੀ ਹਾਕਾਰ ਸੀ ਕੰਬ ਗਈ ਦਿੱਲੀ ਸਰਕਾਰ ਸੀ ਉਹਦੋ ਕੰਬ ਗਈ ਦਿੱਲੀ ਸਰਕਾਰ ਸੀ ਬਦਲਾ ਕਤਲ ਦਾ ਸਿਗਰਿਆ ਪਰ ਟੁਕੜੇ ਉੜਾਤਾ ਹਵਾ ਚ ਕਰ ਟੁਕੜੇ ਉੜਾਤਾ ਹਵਾ ਚ ਲੱਭਿਆ ਨਾ ਉਸ ਦਾ ਨਿਸ਼ਾਨ ਪੰਥ ਖਾਲਸੇ ਦਾ ਹੋ ਖਾਲਸੇ ਦਾ ਵੇਹ ਗਿਆ ਸੋਧਿਆ ਹੁਣ ਲਈ ਓਟ ਫਿਰ ਗੁਰੂ ਦਿੱਤਿਆ ਲੈ ਲਿਆ ਸਿੰਘਾਂ ਨੇ ਖਾਲਸਾ ਖਾਲਸਾ ਲੈ ਲਿਆ ਸਿੰਘਾਂ ਨੇ ਖਾਲਸਾ ਦਿੱਤਾ ਖੁਸ਼ੀ ਦਾ ਜਕਾਰਾ ਬਹਾਦਰ ਬਾ ਜਗ ਰਹਿੰਦੀਆਂ ਮਰਦਾਂ ਤੇਰੀਆਂ ਜਗ ਵਿੱਚ ਰਹਿੰਦੀਆਂ ਦਲਾਵਰ ਸਿਆ ਤੇਰੀਆਂ ਹਾਂ ਜੀ ਹਾਂ ਵਰਤਰੀਆਂ ਜਾ ਸਿੰਘ ਸਿਰ ਕਿਸੇ ਦਾ ਨਾ ਲਾਉਣ ਲੱਗੇ ਸੋਚਦੇ ਨਾ ਸਿਰ ਆਪਣਾ ਕਟਾਉਣ ਲੱਗੇ ਸੋਚਦੇ ਕੌਮ ਤੇ ਬਣੇ ਭੀੜ ਜੰਮਦੇ ਹਵਾਰੇ ਫਿਰ ਬੰਬ ਨਾਲ ਬੈਰੀ ਨਾ ਅਡਾਉਣ ਲੱਗੇ ਸੋਚਦੇ ਦਿਲ ਵਿੱਚ ਸੰਤਾਂ ਲਈ ਪਿਆਰ ਠਾਠਾ ਮਾਰਦਾ ਏ ਗੱਡੀਆਂ ਤੇ ਫੋਟੋਆਂ ਨਾ ਲਾਉਣ ਲੱਗੇ ਸੋਚਦੇ ਕੰਗ ਅਤੇ ਵਾਰਸ ਵੀ ਕਰਦੇ ਵਿਚਾਰਾਂ ਬਹਿ ਕੇ ਸਿੰਘ ਕਦੇ ਪੁੰਨ ਨਾ ਕਮਾਉਣ ਲੱਗੇ ਸੋਚਦੇ ਸ਼ਹੀਦ ਭਾਈ ਦਿਲਾਵਰ ਸਿੰਘ ਦੀ ਸ਼ਹਾਦਤ ਨੂੰ ਮੁੱਖ ਰੱਖ ਕੇ ਇੱਕ ਵਾਰੀ ਕਹਿ ਦੋ ਸਤਨਾਮ ਸ੍ਰੀ ਵਾਹਿਗੁਰੂ ਸਰਦਾਰ ਹਰਨੇਕ ਸਿੰਘ ਮਾਤਾ ਸਰਜੀਤ ਕੌਰ ਦਾ ਜਾਇਆ ਸ਼ਹੀਦ ਭਾਈ ਦਿਲਾਵਰ ਸਿੰਘ ਜਿਹਨੇ ਆਪਣੀ ਅੰਤਮ ਅਰਦਾਸ ਆਪ ਕੀਤੀ ਅੱਜ ਕੱਲ੍ਹ ਉਹ ਮਾਤਾ ਪਿਤਾ ਕੈਨੇਡਾ ਦੀ ਧਰਤੀ ਕੈਲਗਰੀ ਸ਼ਹਿਰ ਦੇ ਵਿੱਚ ਵੱਸਦੇ ਨੇ ਮੈਂ ਦੋ ਵਾਰੀ ਉਹਨਾਂ ਦੇ ਦਰਸ਼ਨ ਦਾਰੇ ਕੀਤੇ ਮੈਂ ਵਾਰੇ ਵਾਰੇ ਜਾਂਦਾ ਉਸ ਮਾਂ ਦੇ ਸਿਆਣੇ ਲੋਕੀ ਕਹਿੰਦੇ ਪੁੱਤ ਮੁੱਕ ਜਾਂਦੇ ਲੱਕ ਟੁੱਟ ਜਾਂਦੇ ਰਹਿੰਦਾ ਜੱਗ ਤੇ ਨਹੀਂ ਉਹ ਨਾ ਲੋਕੋ ਕਿਹਨਾਂ ਦਾ ਜਿਹਨਾਂ ਦੇ ਪੁੱਤ ਸ਼ਰਾਬੀ ਕਬਾਬੀ ਹੋ ਕੇ ਮਰਦੇ ਨੇ ਉਹਨਾਂ ਦਾ ਜਿਹੜੇ ਮਾਪਿਆਂ ਦੇ ਪੁੱਤ ਪੰਥ ਦੀ ਖਾਤਰ ਸ਼ਹੀਦੀਆਂ ਪਾਉਂਦੇ ਨੇ ਉਹ ਤੇ ਮਾਂ ਪੇ ਪੂਜਣ ਯੋਗ ਹੋ ਜਾਂਦੇ ਨੇ ਪੂਜਣ ਯੋਗ ਸਤਿ ਸ੍ਰੀ ਅਕਾਲ ਗੁਰੂ ਬਾਬਾ ਕਿਰਪਾ ਕਰੇ ਸਮੇਂ ਦੇ ਵਿੱਚ ਉਹ ਘੜੀ ਮੁਤਾਬਕ 12 ਕੁ ਮਿੰਟ ਬਾਕੀ ਬਚਦੇ ਨੇ 2-4 ਮਿੰਟ ਉੱਪਰ ਹੋ ਜਾਣਗੇ ਉਹਦੀ ਮਾਫੀ ਚਾਹੁੰਦਾ ਮੈਂ ਆਖਰੀ ਕਵਿਤਾ ਤੁਹਾਡੇ ਨਾਲ ਬਾਈ ਦੀਪ ਸਿੱਧੂ ਦੀ ਸਾਂਝੀ ਕਰਨ ਲੱਗਾ ਜੋ ਮੈਨੂੰ ਹੁਕਮ ਲੱਗਿਆ ਸੀ ਕਦੇ ਫਿਰ ਸਮਾਂ ਬਣਿਆ ਮੈਂ 2 ਘੰਟੇ ਦਾ ਪੂਰਾ ਪ੍ਰਸੰਗ ਯੂਟਿਊਬ ਦੇ ਉੱਤੇ ਪਿਆ ਹੋਇਆ ਬਾਈ ਦੀਪ ਸਿੱਧੂ ਦਾ ਉਹਦੇ ਜਨਮ ਪੜ੍ਹਾਈ ਤੋਂ ਲੈ ਕੇ ਅੰਤਮ ਸਮੇਂ ਤੱਕ ਦੀਆਂ ਬਾਤਾਂ ਪਰ ਮੈਂ ਤੁਹਾਡੇ ਨਾਲ ਅੱਜ ਜਿਹੜੀ ਕਵਿਤਾ ਉਹ ਇਹ ਸਾਂਝੀ ਕਰਨ ਲੱਗਾ ਕਿ ਜਿਸ ਦਿਨ ਬਾਈ ਦੀਪ ਸਿੱਧੂ ਦਾ ਸੇਵਾ ਬਣਿਆ ਨਾ ਤੇ ਉੱਥੇ ਵੀ ਤਮਾਸ਼ਬੀਨ ਕਈ ਲੋਕ ਪਹੁੰਚੇ ਸੀ ਉਹ ਕੰਨੋ ਕੰਨੀ ਗੱਲਾਂ ਕਰਦੇ ਸੀ ਕੋਈ ਨਹੀਂ ਰੱਖਦਾ ਚੇਤੇ ਭੋਗ ਤੱਕ ਚੇਤੇ ਰਵੇਗਾ ਭੋਗ ਤੱਕ ਲੋਕੀ ਰੌਲਾ ਪਾਉਣਗੇ ਭੁੱਲ ਜਾਣਗੇ ਫਿਰ ਉਸ ਵੇਲੇ ਇਹ ਕਵਿਤਾ ਲਿਖਾਉਣ ਦਾ ਮਨ ਬਣਾਇਆ ਕਿ ਚੇਤਾ ਤੇਰਾ ਵੇ ਨਹੀਂ ਭੁੱਲਣਾ ਚੇਤਾ ਤੇਰਾ ਵੇ ਤਾਂ ਕਿ ਸਾਨੂੰ ਉਹ ਚੇਤਾ ਰਹਿ ਸਕੇ
सिंह रिकॉर्ड वालों यूट्यूब चैनल के उत्ते कविता बड़ा भरमा माण मिलिया, आप जी ने बड़ा हुंगारा दिता। मैं वह कविता तुहाडे नाल सांझी कर लगा, पर उस तो पहला मैं तुहाडे नाल कुछ बातें पा रहा। अज के समय से भी असी लोगों ने ना जी सूरतां वेखियां सीरतां नहीं वेखियां। जे सच्ची पुछो तो असी सूरत वेखते हैं। जे दीप सिद्धू की गल करा ना जी, तो लोग कहते मोना जी ये क्लीन शेव है जी, ये एक्टर है जी, ये फलाना जी, ये धींगड़ है, क्या नहीं क्या लोगों ने। अमृतपाल खालसा जो पहला पहला आया, ये तो मोना जी, ये तो मोना जी, इतने दाड़ियां रख के गोलका खाई जाते, उन्होंने तो चंगे कि नहीं चंगे, उन्होंने बारे थोड़ा फिर की कहना। असी सूरतां वेखियां सीरतां नहीं वेखियां। सुने हुण ध्यान दे नाल, बाई दीप सिद्धू, क्योंकि वह भली भांत दुश्मन की चाल नूं जाणदा सी, उहदी मौत तां उदन ही तय हो गई सी जिदन उन्हें एक हाथ में झाड़ू तो एक हाथ में श्री साहब फड़ ली। तो लोगों से सवाल किया भाई आह कि देन है, तो आह कि देन है, तुम कि मुनकर हो जाओगे भी आह साडे गुरु की देन नहीं हो जाओगे मुनकर। ये तो मुनकर नहीं हो जाना, ये सचमुच गुरु की देन है, ये शास्त्रधारी सानू गुरुआ ने किया। मौत तो उदन ही तय होगी, वो करंट चेक कर लिया, मन्या के वह एक्टर सी, एक्टर दे नाल नाल धर्मेंद्र परिवार दे नाल उहदी नेड़ता होई। बीजेपी वालिया ने सनी देओल नूं टिकट दित्ती गुरदासपुर तों, उहदे नाल चोण प्रचार करन वास्ते आया। जदों उहदे नाल चोण प्रचार करन वास्ते आया ना, तां गुरदासपुर दे विच नरकधारियां दा डेरा, सनी देओल कहिंदा आपां वोटां मंगण जाणा, कहिंदा ना भाई इन्हां ने साडी कौम दा नुकसान बहुत कीता 1978 आपां नहीं जाना। वह कहिंदा तू ना जा, मैं जा हुण, पैर अड़ा के खड़ गया, कहिंदा सीट भावें हार जाइए नहीं जाना ते नहीं जान देना। मां दे पुत दा करंट दा उदन ही चैक हो गया सी वी इहदे अंदर करंट किन्ना सिखी वास्ते, ये प्यार किन्ना करदा। ये गल वक्री है, तुसी किसे भी पार्टी दे नाल रल जाओ तुहाडियां बदफैलियां ढकियां जाणगियां। जिद्दण तुसी उस पार्टी तो बागी हो गए तुहाडा जलूस कढ के रख देणगे वह लोग। ये राजनीति है, सानू की पता लगता किसानी संघर्ष में कि यह बिल कि थोपे गए थे। ये पढ़िया लिखे दस सकता सी, पढ़िया लिखा सी भाई दीप सिद्धू आप धरना लाने वास्ते आप दिल्ली पहुंच जाते, पहला तो यह दसो तुसी आप पिंडां दे सिद्ध पदरे दे जाटा भाई, अगे मिलटरी रोक दी चार डांगा वह मार दे, चार आप मार दे, सिर पड़वा के घर मुड़ आना सी रास्ते चो। उदन दीप सिद्धू सी अगे जेने उन्हें मिलटरी वाले अफसर ने अंग्रेजी में भी गल की थी, हिंदी में भी गल की थी, समझाया कि यह साडा हक बनता धरना लाना, असं अपने हक लैन जा रहे हैं, अपनी नसल से फसल बचाने वास्ते जा रहे हैं। फिर आप गए कि नहीं गए उत्थे जी, लाल किले ते निशान झुलिया, मोदी के सिर च कोई सिकरी नहीं पई, वो कोई खाज नहीं हुई, किसी होर दे नहीं हुई। जे उदन भी कितने सिर च खाज हुई तो पगां वाले दे हुई सी, उन्हें गदार गदार कह के भंडिया। पर जेडे गदार गदार कहिंदे सी ना, अज मर जाने इंटरनेट के उत्ते सर्चा मार मार के लभदे फिरदे आ कि दीप सिद्धू कहिंदा की हुंदा सी, इन्ना प्यार क्यों करते ने लोग उहदे नाल, अज लभदे फिरदे। याद रखियो वो हर गल ते हर पल दे विच इक गल कहिंदा हुंदा सी आपां नूं, क्योंकि वह उन्हां विच रह गया आया सी, उहनूं पता सी कि आने वाले समय में इन्हां लोगों की साडे वास्ते सोच की आ। वह एवें नहीं कहिंदा सी, जिथे उन्हें गल की ना पंजाब सरकार की कि यह बेअंते वाला रूप धार के आने लगे आ, हो गई कि गिरफ्तारियां हो। मैं तुहानू भी बेनती करदा आप लत्तां खिंचण वालों में जाने जिउंदे दियां भंडियां ते मरे दियां झंडियां मुड़ के कोठियां ते चक्की फिरदे आ। जे साथ देना फिर जिउंदे जी दईए भाई, फिर तां जिउंदे जी दईए। ये तो मोना जी उन्हें दाढ़ी केस रख ले, ये नगोरा उन्हें अमृत छक लिया, हुण जिद्दण दा अमृत छक लिया कहिंदे पिंडरां वाल दी रीस करदा। हुण तुसीं दसो भी भरा भरा दी रीस नहीं करूँ तो होर किहदी करूँ। फिर कहिंदे जांच करो, मैं कहा भी की जांच करोगे, जे जांच करनी है तो जांच करो टीके कित्थों आउंदे ने नशे वाले, जांच करनी तो करो चिट्टा कित्थों आउंदा, जांच करनी है तो करो सिंथेटिक वाला नशा कित्थों आउंदा, जांच करनी तो करो कि 328 सरूप जिद्दण खुरद बुरद होए उन्होंने अगे जल किने छड़काया, उन्हूं पलकां विच लपेट के सिर ते किने किने धरिया, उहदे मगर चौर की सेवा किने की। जांच करनी तो करो जांच, जांच करनी तो करो बरगाड़ी वाले मोर्चे की, होर मुद्दे थोड़े जांचां वाले। हुण साडे अमृत की भी जांच होगी,
फिर अमृत की जांच ना खा लो अमृत शक के हो सकती है कहो कबीर गुंगे गुड़ खाया पूछे ते क्या कही गुंगा गुड़ का स्वाद दस तू अमृत की जांच ना अमृत शक के होनी है फिर ही पता लगू भी स्पिल्ट की है एदा रिएक्शन की है एदा एक्शन की है एदी डोज की है इतने अमृत छक पता लगू ना जी इन्होंने छकना नहीं रौली पाई जानी है मैं गुरु की हजूरी ते बाबा दीप सिंह के चरणों में खड़ो के ये गल कहना कि जेडे कहते ना कि जांच करो मैं कहना तुसी अमृत छक के जांच करो तुहानू पता लगे भी ये कौड़ा के फिका मिठा के ठंडा तत्ता के कौड़ा एक एहो जिहा इहदी स्पिल्ट की है इहदा रिएक्शन की है मैं दावे नाल कहना कि तुसी अमृत छक के जांच करो जे तुसी भी अमृतपाल दे जथे दे नाल ना रल गए तो मेरा नाम बदल दिओ सत श्री अकाल क्योंकि सानू पता है कि अमृत विच शक्ति केड़ी है अमृत विच शक्ति केड़ी है जिन्हें छकिया उन्हूं पता इहदी डोज की है ये पावर कितना दिंदा उन्हूं पता मैं कहा हुण की जांच करोगे आपां नूं तां सिखां नूं पाकिस्तान नाल ही जोड़ी जांदे आ इह पाकिस्तान चों आया इहदे पिछे पाकिस्तान है इहनूं पाकिस्तान घल दिओ मैं कहा भी हुण की जांच करोगे भी जिहड़े बाटे विच अमृत तैयार कीता जांदा उह पाकिस्तान चों लिआंदा जां जिहड़ा जालो दे विच वरत्या जांदा उह पाकिस्तान चों आउंदा जां जिहड़े पंज प्यारे अमृत तैयार करदे आ उह पाकिस्तान चों आए की जांच करोगे जांच करनी तां करो कित्थों कित्थों नशा कित्थे कित्थे वरतदा माझे दे आपू बने जरनैल कहिंदे माला ना लोकां दे दिल जतो फिर तुसी गनमैन क्यों रखे सी भाई असी गोरखनाथ दे चेले आ असी माला फेरीए सच्चे पातशाह ने सानू आ शास्त्र दिते तां इहनां दा जदों राज सी इहनां दे राज विच श्री अकाल तख्त साहिब तों होके आनंदपुर साहिब तक पिंडों पिंडी माझा मालवा दुआबा बस दे विच रख के पुरातन शास्त्र लोकां नूं दर्शन कराउण तुर पए अरबां रुपया इकट्ठा कर लिया उदण शास्त्रां दी जगह माला क्यों नहीं फड़ियां भाई डेढ़ साल बस खड़ी रही लंगर हाल केसगढ़ साहब उधर क्यों नहीं माला दे दर्शन कराए उधर क्यों शास्त्र लैके तुरे माला दे नाल कहिंदे दिल जतो मैं कहा भी माला तो हुण तुसी फेड़ो नाले अपने वड्डियां नूं दिओ तुहाडे पाप बख्शे जाण किते तुहाडा बेड़ा तर जा तुहाडे राज विच गुरु ग्रंथ साहिब महाराजां दे अंग गलियां विच खिलर गए माला फेर के किते पाप बख्शाओ जे अज दा नौजवान शास्त्रधारी हुंदा ते होण दिओ क्योंकि संत जरनैल सिंह जी भी यह गल कहते ना कहते हक लैण लई हथ ना अड्डो हथ अड्डन वाले नूं भुखारी समझा जांदा हक लैणे सिखो भी हक लई दे किदां ते इन्हां हथियारां ते शास्त्रां तों बगैर तुसीं हक नहीं लै सकदे प्रचारक धड़ा कहिंदा जी विचार दा समां मैं कहा भी चंगी गल है विचार दा समां बाबा दीप सिंह जी दमदमा साहब सापो की तलवंडी बीड़ां लिख रहे सी ना ते विचार दीआं गल्लां सी ते बली सिंह ने जाके सुनेहा दिता ते बाबे ने फिर कलम रख के खंडे नूं हथ पाया कि नहीं पाया ते जे बाबा जी भी कह दिंदे बली साहब आ मेरे कोल आपां पहलां विचार कर लईए ते जद नूं अगला सरोवर पूर देना सी मिट्टी पा के तां फिर प्रचार कित्थे करना सी विचार करनी कित्थे बह के सी है किसे गल दा जवाब बई विचार दा समां विचार करनी कित्थे सी जे अगले जगह ना रहण दिंदे विचार करन जोगी एक बार कह दो सतनाम श्री वाहगुरु 15 फरवरी 2022 रात को 10 बजे मोबाइलों के उत्ते एक नोटिफिकेशन आया कि भाई दीप सिद्धू की सड़क हादसे में मौत सच जाने हाथ में फड़िया रोटी दी बुरकियां डिग पईआं क्यों क्योंकि पंजाब की गल करन वाला कोई योद्धा आया जिन्हें एक चिणक लाई पंजाब की जवानी नूं उन्हें एक चिणक लाई मेरिया दो मुलाकातां होईयां भाई दीप सिद्धू दे नाल एक बारी असी 15 मिनट बैठ के विचारां कीतियां एक बारी असी एक घंटा बैठ के विचारां कीतियां बड़ा सादे सुभाव वाला सी बड़े सादे सुभाव वाला इदां दा जज्बा जिदण तरीके पिंड विच सिवे विच शरीर आया ना ते चिखा दे कोल खड़ोते सां ते नौजवान उलर उलर के चिखा वल नूं जांदे पता की कहिंदे सी भाई एक बार उठ पै तेरी जगह असी पैण नूं तैयार हां तेरी बड़ी लोड़ है इस पंजाब नूं सियाणे बजुर्ग बैठे हो 50 किले प्यो जमीन दे बना के दे जावे तां प्यो दे सिवे विचों कदे चुटकी राख दी पुत घर नूं लै के आउंदा वेख्या किसे ने मां गिल्लियां बिछाउणियां ते पै पै के पुत नूं पालदी आ कदे मां दे सिवे तों पुत घर नूं राख चुक के लिआउंदा वेख्या किसे ने माफ करना नहीं पर दीप सिद्धू दे सिवे दे विचों
नौजवान चुटकिया के नाल ही राख चुक के घर लै गया सी, एडा चहेता बन गया लोगों के बच्चों, एडा चहेता। वो हर गल गल कहिंदा सी, जदों गल फसलां दी हुंदी सी ना वह बीजेपी बच्चे रह के वेख के आया कि आने वाला समय किदां दा, ते ताही कहिंदा हुंदा सी वह कहिंदा गल फसलां दी नहीं ओए साडियां नसलां दी वी आ। छोटी उम्रे तुर गया दीप सिंह कौमी बाग दे खड़े हुए फुल यार, घड़ी पल दा तेरे नाल मेल होया, नहीं हुंदा नहीं हुंदा ओ भुल यारा बुझिया दीप ते रोशनी हुई सारे, दीवा अपना कर गया गुल यारा, हर अख रोई हर दिल रोया, हंजू सुकदे नहीं डुल डुल यारा, हंजू सुकदे नहीं डुल डुल यारा, ओ हंजू सुकदे नहीं डुल डुल यारा। आया उम्र लिखा के थोड़ी कौमी शेरावे, नहीं भुलना नहीं भुलना चेता तेरा वे हो, नहीं भुलना नहीं भुलना चेता तेरा वे। कौमी शेरा वे नहीं भुलना नहीं भुलना चेता तेरा वे हो, नहीं भुलना नहीं भुलना चेता तेरा वे। एक दे जोर नाले झंडा तू लहराया सी हो, एक दे जोर नाले झंडा तू लहराया सी हो, डरिया ना तू किसे तो जिगरा तेरा वे, नहीं भुलना नहीं भुलना चेता तेरा वे हो, नहीं भुलना नहीं भुलना चेता तेरा वे। छोटी सोचा बड़िया वे अज भी करे उड़ीकन खड़िया गड़िया वे हो, अज भी करे उड़ीकन खड़िया गड़िया वे, तेरे जज्बे अगे चुकदा है सिर मेरा वे, नहीं भुलना नहीं भुलना चेता तेरा वे हो, नहीं भुलना नहीं भुलना चेता तेरा वे। शास्त्र दे राज ना हुंदा कहिंदा सी हो, बिर शास्त्र दे राज ना हुंदा कहिंदा सी हो, बिकी बसी नू भुलदा ना तेरा चेहरा वे, नहीं भुलना नहीं भुलना चेता तेरा वे हो, नहीं भुलना नहीं भुलना चेता तेरा वे हो।
नहीं भुलना नहीं भुलना चेता तेरा वे ओ विरले हुंदे ने जो धर्म लई लड़दे ने दूजी बार को जम्मिया ना जोनियां विच खड़दे ने ओ वारस बन जांदे जो इतिहास नूं पढ़दे ने कमीने यार जो हुंदे ने उहनां दा नां नहीं रहिंदा हर थां शहीदां दी जिथे फुल पै चढ़दे ने संघ जी चार मिनट होर बैठे हो आस्ट्रेलिया दीआं संगतां वल्लों सेवादारां वल्लों हुक्म आया कि एक कविता चलदे फिरदे बंब जरूर सुनायो मैं वह कविता मैं वीरां नूं बेनती करां कि शॉर्ट करके थोड़ी जी कविता वह जरूर सुनाउण दा यतन करिए सच्चा पातशाह कृपा करे आओ क्योंकि मैं लैक्चर नूं शॉर्ट करके वह कविता तुहाडी खिदमत विच कहण लगा संत ज्ञानी जरनैल सिंह जी खालसा पिंडरां बणन दा समां जिवें अज दा समां बणिया कि नशिया तो हटा के नौजवानों नूं गुरु वाले बनाउणा अमृतधारी गुरु के खालसे सजाउणा ते जदन बाबा जरनैल सिंह जी समां सी ना उहनां दा ते उन्होंने भी दो सालों में सिखी लाम बंद कर ली ते जो कोई नौजवान अमृत छकदा सी ना ते संत कहिंदे अज पंज बंब तैयार हो गई अज पंद्रह बंब तैयार हो गए अज पंजाह बंब तैयार हो गए तो एक प्रेस रिपोर्टर हउआ जा बना के गल दा संतां दे कोले आ गया कहिंदा संत जी साडे कोले खबरां पहुंचियां कि तुसीं बंब बनाउण दा काम करदे हो संत कहिंदे तेरे कोले अद्धी खबर गई हाजिर जवाब सी ना कहिंदा जी पूरी की है संत कहिंदे पूरी खबर यह है कि मैं चलदे फिरदे बंब तैयार करदा कहिंदा जी तुहाडे बंबां वाली फैक्टरी कित्थे आ संत कहिंदे किन्नियां कहिणा हुण तां पिंड पिंड ब्रांचां बनातियां कहिंदा जी गल सीधी दसो आंदे तू सीधी पुछा कहिंदा जी तुहाडे बंबां वाली फैक्टरी कित्थे ते बंब तैयार किवें करदे हो ਤੁਹਾਡੇ ਬੰਬਾਂ ਵਾਲੀ ਫੈਕਟਰੀ ਕਿੱਥੇ ਹੈ ਤੇ ਬੰਬ ਤਿਆਰ ਕਿਵੇਂ ਕਰਦੇ ਹੋ ਸੰਤ ਕਹਿੰਦੇ ਲੈ ਸੁਣ ਸਾਡੇ ਬੰਬਾਂ ਵਾਲੀ ਫੈਕਟਰੀ ਆ ਕੇਸ ਕਰਦੀਆਂ ਪਹਾੜੀਆਂ ਤੋਂ ਹੋਈ ਸ਼ੁਰੂ ਅੱਜ ਉਹਦੀਆਂ ਬ੍ਰਾਂਚਾਂ ਬਣ ਗਈਆਂ ਪਿੰਡ ਪਿੰਡ ਤੂੰ ਪੁੱਛਿਆ ਕਿ ਇਹ ਬੰਬ ਤਿਆਰ ਕਿਵੇਂ ਕਰਦੇ ਆ ਕਹਿੰਦੇ ਸਰਬਲੋਹ ਦੇ ਬਾਟੇ ਵਿੱਚ ਪਾ ਕੇ ਪਾਣੀ ਉਹਦੇ ਚ ਪਾ ਕੇ ਪਤਾਸੇ ਉਹਦੇ ਚ ਘੁਮਾ ਕੇ ਖੰਡਾ ਪੜਦੀਆਂ ਪੰਜ ਬਾਣੀਆਂ ਉਹਦਾ ਹੋ ਜਾਂਦਾ ਅੰਮ੍ਰਿਤ ਤਿਆਰ ਜਿਹੜਾ ਉਹਦੇ ਵਿੱਚੋਂ ਪੰਜ ਘੁੱਟ ਭਰ ਲੈਂਦਾ ਨਾ ਇਹੋ ਜਿਹਾ ਬੰਬ ਬਣ ਜਾਂਦਾ ਬਈ ਕੱਲਾ ਕੱਲਾ ਸਵਾ ਸਵਾ ਲੱਖ ਦਾ ਕਰਦਾ ਮੁਕਾਬਲਾ ਫਿਰ ਕਰਤਾ ਦੇ ਬੋਲ ਲਿਖੇ ਚੱਲਦੇ ਫਿਰਦੇ ਬੰਬ ਬਣਾ ਤੇ ਭਿੰਡਰਾਂ ਵਾਲੇ ਸੰਤਾਂ ਕੋਈ ਨਹੀਂ ਕਮੀਨਾ ਮਾਰ ਕੇ ਗੋਲੀ ਪਾਉਣ ਦੋ ਸੀਨਾ ਵੈਰੀ ਜਾਂ ਕਈ ਫੱਤਾਂ ਨੇ ਚੱਲਦੇ ਫਿਰਦੇ ਬੰਬ ਬਣਾ ਦੇ ਪਿੰਡਰਾਂ ਵਾਲੇ।
ਸਤਿ ਸ੍ਰੀ ਅਕਾਲ। ਜੇ ਪਿੰਡਾਂ ਵਾਲਾ ਜਿਉਂਦਾ ਹੁੰਦਾ ਅਸੀਂ ਕਿਸੇ ਤੋਂ ਘੱਟ ਨਾ ਹੁੰਦੇ, ਨਾ ਹੀ ਦੁਕਾਨਾਂ ਖੋਲ ਨਾ ਬਹਿੰਦੇ ਤੇ ਕੇਸ ਕਿਸੇ ਦੇ ਘੱਟ ਨਾ ਹੁੰਦੇ, ਧੀ ਗਰੀਬ ਦੀ ਸਹੁਰੀ ਵਸਦੀ ਘਰ ਲੋਕਾਂ ਦੇ ਪੱਟ ਨਾ ਹੁੰਦੇ, ਹਰ ਘਰ ਦੇ ਵਿੱਚ ਸਿੱਖੀ ਹੁੰਦੀ ਨਸ਼ਿਆਂ ਦੇ ਖੁੱਲ ਹੱਟ ਨਾ ਹੁੰਦੇ। ਜੇ ਪਿੰਡਾਂ ਵਾਲਾ ਜਿਉਂਦਾ ਹੁੰਦਾ ਅਸੀਂ ਕਿਸੇ ਤੋਂ ਘੱਟ ਨਾ ਹੁੰਦੇ, ਕੌਣ ਮੰਤਰੀ ਕੌਣ ਸੰਤਰੀ ਕਿਸੇ ਵਿੱਚ ਕੋਈ ਫਰਕ ਨਾ ਹੁੰਦਾ, ਚਮਚਾ ਗਿਰੀ ਨਾ ਕਰਦਾ ਕੋਈ ਤੇ ਕੌਮ ਦਾ ਬੇੜਾ ਗਰਕ ਨਾ ਹੁੰਦਾ, ਖਾਲਿਸਤਾਨ ਤੇ ਬਣ ਜਾਣਾ ਸੀ ਜੇ ਇਹ ਕੌਲੀ ਚੱਟ ਨਾ ਹੁੰਦੇ। ਜੇ ਪਿੰਡਰਾਂ ਵਾਲਾ ਜਿਉਂਦਾ ਹੁੰਦਾ ਅਸੀਂ ਕਿਸੇ ਤੋਂ ਘੱਟ ਨਾ ਹੁੰਦੇ, ਘੱਟ ਨਾ ਹੁੰਦੇ। ਅੱਜ ਉਹਦਾ ਘਾਟਾ ਕੌਣ ਦੱਸੇ, ਉਹਦਾ ਘਾਟਾ ਪੁੱਛਣਾ ਤੇ ਕਿਸੇ ਗਰੀਬ ਬਾਪ ਕੋਲੋਂ ਪੁੱਛੋ ਜਿਹਦੇ ਵਿਹੜੇ 'ਚ ਚਾਰ ਧੀਆਂ ਵਿਆਹੁਣ ਵਾਲੀਆਂ ਬੈਠੀਆਂ, ਉਹ ਦਾਜ ਨਹੀਂ ਦੇ ਸਕਦਾ। ਖਾਲਸਾ ਜੀ ਯਾਦ ਰੱਖਿਓ, ਇਹੋ ਜਿਹਾ ਯੋਧੇ ਮੁੜ ਮੁੜ ਧਰਤੀ 'ਤੇ ਪੈਦਾ ਨਹੀਂ ਹੁੰਦੇ। ਇੱਕ ਹੀਰਾ ਆਪਾਂ ਗਵਾ ਚੁੱਕੇ ਹਾਂ, ਗਾਂ ਆਪਾਂ ਪੰਜਾਬ ਨੂੰ ਸਾਂਭ ਲਈ। ਇਹ ਨਹੀਂ ਬਈ ਅੰਮ੍ਰਿਤਪਾਲ ਇੱਥੇ ਆਇਆ ਜਕਾਰੇ ਛੱਡ ਲਏ ਫੋਟੋਆਂ ਖਿਚਾ ਲਈਆਂ ਤੇ ਜਦੋਂ ਕਿਸੇ ਦੇ ਉੱਤੇ ਬਿਪਤਾ ਬਣੀ ਫਿਰ ਆਪਾਂ ਆਪੋ ਆਪਣੀ ਘਰੀ ਬਹਿ ਗਏ, ਐਸਾ ਨਹੀਂ। ਗੁਰੂ ਬਾਬਾ ਕਿਰਪਾ ਕਰੇ, ਜੇ ਉਹ ਸਾਡੇ ਪਰਿਵਾਰਾਂ ਦਾ ਭਲਾ ਚਾਹੁੰਦਾ, ਸਾਡੇ ਇਲਾਕੇ ਦਾ ਭਲਾ ਚਾਹੁੰਦਾ, ਨਸ਼ਿਆਂ ਤੋਂ ਜਵਾਨੀ ਨੂੰ ਬਚਾਉਣਾ ਚਾਹੁੰਦਾ, ਤੇ ਫਿਰ ਕਿਤੇ ਨਾ ਕਿਤੇ ਆਪਣਾ ਵੀ ਥੋੜ੍ਹਾ ਬਹੁਤਾ ਫਰਜ਼ ਬਣਦਾ ਕਿ ਆਪਾਂ ਵੀ ਕਿਤੇ ਮੋਢੇ ਨਾਲ ਮੋਢਾ ਲਾ ਕੇ ਚੱਲੀਏ। ਲੱਤਾਂ ਖਿੱਚਣ ਵਾਲਿਆਂ ਵਿੱਚ ਨਾ ਜਾਇਆ ਕਰੋ, ਨਾਲ ਸਾਥ ਦੇਣ ਵਾਲਿਆਂ ਵਿੱਚ ਜਾਇਆ ਕਰੋ। ਜੇ ਸਿੱਖ ਨੂੰ ਸਿੱਖ ਨਾ ਮਾਰੇ ਤਾਂ ਸਿੱਖ ਕੌਮ ਕਦੇ ਨਾ ਹਾਰੇ। ਸਿੱਖ ਨੂੰ ਜਾਂ ਮਾਰੇ ਕਰਤਾਰ ਜਾਂ ਮਾਰੇ ਸਰਦਾਰ, ਤੀਜਾ ਸਕਦਾ ਨਹੀਂ ਕੁਮਾਰ। ਅੱਜ ਸਾਡੀ ਕੌਮ ਇਸ ਮੋੜ ਦੇ ਉੱਤੇ ਆਣ ਕੇ ਖਲੋ ਗਈ ਹੈ। ਨੌਜਵਾਨ ਵੀਰੋ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਹੰਭਲਾ ਮਾਰੋ, ਨਹੀਂ ਪੰਜਾਬ ਭਈਆਂ ਨੇ ਸਾਂਭ ਜਾਣਾ। ਜੇ ਜੇ ਸੱਚੀ ਪੁੱਛੋ ਤਾਂ ਕਾਨਵੈਂਟ ਵਰ ਕੇ ਸਕੂਲਾਂ ਵਿੱਚ ਉਹਨਾਂ ਦੇ ਜਵਾਕ ਆਣ ਕੇ ਇੱਥੇ ਪੜ੍ਹਨ ਲੱਗ ਗਏ। ਤੁਸੀਂ ਪਲੱਸ ਟੂ ਤੋਂ ਗਾਂ ਕਦੇ ਪੜ੍ਹਾਈ ਨਹੀਂ ਕੀਤੀ, ਮਾਪੇ ਕਹਿੰਦੇ ਪਲੱਸ ਟੂ ਤਾਂ ਕਰ ਲੈ ਜਾਂ ਸਾਢੇ ਛਿਆਂ ਬਿੰਡਾਂ ਵਾਲੀ ਨੂੰਹ ਲੱਭ ਲਾਂਗੇ ਜਾਂ ਸਾਢੇ ਛਿਆਂ ਬਿੰਡਾਂ ਵਾਲਾ ਦਿਮਾਗ ਲੱਭ ਲਾਂਗੇ। ਸੌਦੇ ਹੋ ਜਾਂਦੇ, ਲੋਕੀ ਬਾਹਰ ਨੂੰ ਤੁਰ ਜਾਂਦੇ ਨੇ। ਲੋਕੀ ਕਹਿੰਦੇ ਝੂਠਾ ਵਿਆਹ ਕੀਤਾ ਸੀ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਕਹਿੰਦੇ ਜੀ ਅਸੀਂ ਤੇ ਪੈਸਿਆਂ ਦੀ ਖਾਤਰ ਬਾਹਰ ਜਾਣ ਦੀ ਖਾਤਰ ਵਿਆਹ ਕੀਤਾ, ਕਦੇ ਆਨੰਦ ਕਾਰਜ ਵੇਲੇ ਗ੍ਰੰਥੀ ਨੂੰ ਕਿਹਾ ਬਈ ਰਮਾਲਾ ਸਾਹਿਬ ਭੇਟ ਨਾ ਕਰੀ ਅਸੀਂ ਝੂਠਾ ਵਿਆਹ ਕਰਨ ਲੱਗੇ, ਕਦੇ ਕਿਹਾ ਕਿ ਪੱਲੇ ਦਾ ਸ਼ਬਦ ਨਾ ਪੜਿਓ ਅਸੀਂ ਝੂਠਾ ਵਿਆਹ ਕਰਨ ਲੱਗੇ ਹਾਂ, ਕਦੇ ਕਿਹਾ ਕਿ ਦੇਗ ਨੂੰ ਭੋਗ ਨਾ ਲਾਇਓ ਅਸੀਂ ਝੂਠਾ ਵਿਆਹ ਕਰਨ ਲੱਗੇ ਹਾਂ। ਆਨੰਦ ਕਾਰਜ ਵੇਲੇ ਦੇਗ ਨੂੰ ਭੋਗ ਵੀ ਲੱਗਦਾ, ਰਮਾਲਾ ਸਾਹਿਬ ਵੀ ਭੇਟ ਹੁੰਦਾ, ਪੱਲਾ ਫੜਾਇਆ ਵੀ ਜਾਂਦਾ, ਪੱਲੇ ਦਾ ਸ਼ਬਦ ਵੀ ਪੜਿਆ ਜਾਂਦਾ, ਚਾਰ ਲਾਵਾਂ ਵੀ ਪੜੀਆਂ ਜਾਂਦੀਆਂ, ਪਰ ਕਰਮਾਂ ਵੀ ਹੁੰਦੀਆਂ। ਵਿਆਹ ਹੋਇਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ ਸ਼ਬਦ ਵੀ ਪੜਿਆ ਜਾਂਦਾ, ਫਿਰ ਪਤਾ ਨਹੀਂ ਸਿੱਖ ਕਿਹੜੇ ਮੂੰਹ ਨਾਲ ਕਹਿ ਦਿੰਦਾ ਜੀ ਅਸੀਂ ਤੇ ਪੇਪਰ ਮੈਰਿਜ ਲਈ ਕੀਤਾ ਸੀ। ਤੁਹਾਡਾ ਬੇੜਾ ਤਰਜਾ ਦੇਣਦਾਰ ਆਪਾਂ ਗੁਰੂ ਦੇ ਬਖਸ਼ੇ ਨਹੀਂ ਜਾਓਗੇ ਕਦੇ, ਤੁਸੀਂ ਇੱਕ ਗਲਤੀ ਕਰੋਗੇ ਗੁਰੂ ਬਖਸ਼ ਦੇਵੇਗਾ, ਦੋ ਕਰੋਗੇ ਬਖਸ਼ ਦੇਵੇਗਾ, ਤਿੰਨ ਕਰੋਗੇ ਬਖਸ਼ ਦੇਵੇਗਾ। ਗੁਰੂ ਨੇ ਠੇਕਾ ਨਹੀਂ ਲਿਆ ਕਿ ਤੁਸੀਂ ਗਲਤੀਆਂ ਕਰਦੇ ਜਾਓ ਤੇ ਗੁਰੂ ਤੁਹਾਨੂੰ ਬਖਸ਼ਦਾ ਰਹੇ। ਸੋਸ਼ਲ ਮੀਡੀਆ ਦੇ ਉੱਤੇ ਸਿੱਖੀ ਦਾ ਜਲੂਸ ਨਿਕਲਿਆ ਪਿਆ, ਮੁੰਡੇ ਜ਼ਹਿਰਾਂ ਖਾ ਖਾ ਕੇ ਮਰਦੇ ਨੇ, 30 ਲੱਖ ਰੁਪਇਆ ਲੱਗਾ, ਕੁੜੀ ਨੇ ਬਾਹਰ ਜਾ ਕੇ ਫੋਨ ਹੀ ਨਹੀਂ ਕੀਤਾ। ਮੁੱਲ ਦੇ ਰਿਸ਼ਤੇ ਇੰਨਾ ਕੁ ਚਿਰ ਹੀ ਨਿਭਦੇ ਹੁੰਦੇ ਆ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਲੋਕੀ ਐਵੇਂ ਨਹੀਂ ਅੱਗੇ ਖਾਨਦਾਨ ਲੱਭਦੇ ਸੀ, ਬਰਾਬਰ ਦੇ ਰਿਸ਼ਤੇ ਲੱਭਦੇ ਸੀ, ਪੜ੍ਹਾਈ ਲਿਖਾਈ ਬਰਾਬਰ ਦੀ ਲੱਭਦੇ ਸੀ। ਹੁਣ ਲੋਕੀ ਤਾਂ ਹੀ ਰੋਂਦੇ ਨੇ, ਉਹ 30 ਲੱਖ ਤਾਂ ਡੁੱਬਦਾ ਕਿਉਂਕਿ ਤੁਸੀਂ ਰੱਬ ਦੇ ਨਾਲ ਧੋਖਾ ਕਰਦੇ। ਜੇ ਰੱਬ ਦੇ ਨਾਲ ਬਖਸ਼ੇ ਜਾਓਗੇ, ਜੇ ਜ਼ਿੰਦਗੀ ਵਿੱਚ ਸੁੱਖ ਹੈ ਨਾ ਜੀ ਤਾਂ ਇੱਥੇ ਦਿਹਾੜੀ ਕਰਕੇ ਵੀ ਮਿਲ ਜਾਣਾ, ਤੇ ਜੇ ਜ਼ਿੰਦਗੀ ਵਿੱਚ ਸੁੱਖ ਕਿਤੇ ਨਹੀਂ ਫਿਰ ਜਿੱਥੇ ਤੱਕ ਮਰਜ਼ੀ ਦੌੜ ਲਾ, ਜਿੱਥੇ ਤੱਕ ਮਰਜ਼ੀ ਦੌੜ ਲਾ। ਕਦੇ ਉਹਨਾਂ ਮਾਮਾ ਨੂੰ ਵੀ ਪੁੱਛੋ, ਨਿੱਤ ਦਿਹਾੜੇ ਕੈਨੇਡਾ ਤੋਂ ਖਬਰਾਂ ਆਉਂਦੀਆਂ ਨਾ ਜੀ, ਦਿਲ ਦਾ ਦੌਰਾ ਪੈਣ ਦੇ ਨਾਲ ਫਲਾਨਾ ਮੁੰਡਾ ਮਰ ਗਿਆ, ਆਹ ਕੰਮ ਦੇ ਨਾਲ ਇਉਂ ਮਰ ਗਿਆ, ਫਿਰ ਤੁਸੀਂ ਦੱਸੋ ਵੀ ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ। ਤੁਸੀਂ ਕਿਸੇ ਸਰਕਾਰੀ ਅਦਾਰੇ ਵਿੱਚ ਜਾਂਦੇ ਜੇ, ਉੱਥੇ ਕੋਈ IPS ਆ, ਕੋਈ DSP, ਕੋਈ DIG, ਕੋਈ ਗੁਜਰਾਤ ਦਾ, ਕੋਈ ਬਿਹਾਰ ਦਾ, ਕੋਈ ਨੇਪਾਲ ਦਾ, ਕੋਈ UP ਦਾ, ਹੈ ਕੋਈ ਸਿੱਖ? ਮੈਂ ਜਿੰਨੀਆਂ ਮਰਜ਼ੀ ਅਰਜ਼ੀਆਂ ਦੇਈ ਜਾਓ ਬੰਦੀ ਸਿੰਘਾਂ ਵਾਸਤੇ, ਜਿੰਨੀਆਂ ਮਰਜ਼ੀ ਅਰਜ਼ੀਆਂ ਦੇਈ ਜਾਓ ਭਾਈ ਅੰਮ੍ਰਿਤਪਾਲ ਵਾਸਤੇ, ਜਦ ਉਹਨਾਂ ਨੂੰ ਪਤਾ ਹੀ ਨਹੀਂ ਕਿ ਸਿੱਖੀ ਦਾ ਸਿਧਾਂਤ ਕੀ ਹੈ। ਕੀ ਕਰਨਗੀਆਂ ਤੁਹਾਡੀਆਂ ਅਰਜ਼ੀਆਂ ਦਿੱਤੀਆਂ? ਜਿੰਨੀ ਦੇਰ ਤੱਕ ਇਹਨਾਂ ਕੁਰਸੀਆਂ ਦੇ ਉੱਤੇ ਸਿੱਖਾਂ ਦੇ ਬੱਚੇ ਨਹੀਂ ਬਹਿੰਦੇ, ਸਿੱਖਾਂ ਨੂੰ ਕੋਈ ਪਲੇਟਫਾਰਮ ਮਿਲ ਹੀ ਨਹੀਂ ਸਕਦਾ। ਇਹ ਗੱਲ ਯਾਦ ਰੱਖਿਓ, ਭੁੱਲਾਂ ਚੁੱਕਾਂ ਦੀ ਖਿਮਾ। ਨਗਰ ਦੀ ਪੰਚਾਇਤ ਦਾ ਧੰਨਵਾਦ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ, ਸਮੂਹ NRI ਭੈਣਾਂ ਭਰਾਵਾਂ ਦਾ ਧੰਨਵਾਦ,
ਦਮਦਮੀ ਟਕਸਾਲ ਦੇ ਵਿਦਿਆਰਥੀ ਜਿਹੜੇ ਜਿਹੜੇ ਦੇਸ਼ ਵਿੱਚ ਵੀ ਵੱਸਦੇ ਨੇ ਉਹਨਾਂ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਅਸੀਂ ਕਰਦੇ ਹਾਂ। ਉਹਨਾਂ ਦਾ ਧੰਨਵਾਦ, ਯੂਟਿਊਬ ਚੈਨਲਾਂ ਦੇ ਉੱਤੇ ਇਹ ਲਾਈਵ ਪ੍ਰੋਗਰਾਮ ਚੱਲਿਆ, ਇਹਨਾਂ ਦਾ ਵੀ ਧੰਨਵਾਦ, ਸਾਊਂਡ ਵਾਲੇ ਵੀਰ ਦਾ ਵੀ ਧੰਨਵਾਦ ਜਿਹਨਾਂ ਬਹੁਤ ਵਧੀਆ ਸਾਊਂਡ ਨੂੰ ਚਲਾ ਕੇ ਨਿਭਾਉਣ ਦਾ ਯਤਨ ਕੀਤਾ, ਗੁਰੂ ਬਾਬਾ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਧੰਨਵਾਦ ਕਰਦਾ ਮੇਰੀ ਢਾਡੀ ਸ਼੍ਰੇਣੀ ਵਿੱਚੋਂ ਛੋਟਾ ਵੀਰ ਮਨਵੀਰ ਸਿੰਘ ਪਾਵਨ, ਕਿਉਂਕਿ ਜਿਵੇਂ ਅਸੀਂ ਤੁਹਾਡੇ ਇਲਾਕੇ ਵਿੱਚ ਆਏ ਹਾਂ, ਕਦੇ ਉਹ ਸਾਡੇ ਇਲਾਕੇ ਵਿੱਚ, ਅਸੀਂ ਉਹਨਾਂ ਦੇ ਇਲਾਕੇ ਵਿੱਚ, ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਸਾਰਾ ਮਾਣ ਭੇਜਿਆ ਗਿਆ। ਬਹੁਤ ਬਹੁਤ ਧੰਨਵਾਦ ਕਰਦਾ, ਛੋਟੇ ਵੀਰ ਦੀ ਹਾਜ਼ਰੀ ਪ੍ਰਵਾਨ ਕਰਿਓ। ਗੁਰੂ ਬਾਬਾ ਕਿਰਪਾ ਕਰੇ, ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਇੱਕ ਸਾਂਝਾ ਜਕਾਰਾ ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਉਹ ਮੋਰਚਾ ਫਤਿਹ ਹੋਵੇ, ਅਤੇ ਦੂਜਾ ਖਾਲਸਾ ਵਹੀਰ ਵਾਲੇ ਸਿੰਘਾਂ ਦੀ ਸਦਾ ਹੀ ਚੜ੍ਹਦੀ ਕਲਾ ਰਵੇ, ਸਦਾ ਹੀ ਗੁਰੂ ਕੇ ਜਾਜੇ ਬੈਠੇ ਰਹਿਣ। ਚੜ੍ਹਦੀ ਕਲਾ ਦਾ ਇੱਕ ਜਕਾਰਾ ਬੁਲਾ ਭਾਈ ਬੋਲੋ। ਸਤਿ ਸ਼੍ਰੀ ਅਕਾਲ। ਫਿਰ ਮਿਲਣ ਦੀਆਂ ਆਸਾਂ ਲੈ ਕੇ ਤੁਹਾਡੇ ਕੋਲ ਵਧਾਈ ਚਾਹੁੰਦੇ ਹਾਂ। ਭੁੱਲਾਂ ਲੋਕਾਂ ਦੀ ਖਿਮਾ ਥੋੜ੍ਹੀ ਸੇਵਾ ਨੂੰ ਬਹੁਤੀ ਕਰਕੇ ਜਾਣਿਓ, ਕਦੇ ਫਿਰ ਸਮਾਂ ਬਣਿਆ ਖੁੱਲੀਆਂ ਵਿਚਾਰਾਂ ਕਰਕੇ ਤੁਹਾਡੇ ਖੁਸ਼ੇ ਲੈਣ ਦਾ ਯਤਨ ਕਰਾਂਗੇ। ਸਤਿਗੁਰੂ ਸਾਰਿਆਂ ਨੂੰ ਤੰਦਰੁਸਤੀ ਅਤੇ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਨਿਤਨੇਮ ਦੀਆਂ ਦਾਤਾਂ ਤੁਹਾਡੀ ਝੋਲੀ ਵਿੱਚ ਵੀ, ਸਾਡੀ ਝੋਲੀ ਵਿੱਚ ਵੀ ਦਾਤਾਂ ਪਾਈ ਰੱਖੇ, ਬੇਨਤੀਆਂ ਪ੍ਰਵਾਨ। ਭੁੱਲਾਂ ਚੁੱਕਾਂ ਦੀ ਖਿਮਾ ਤੁਹਾਡਾ ਆਪਣਾ ਢਾਡੀ ਜਥਾ, ਪੰਥਕ ਢਾਡੀ ਜਥਾ, ਸਾਥੀ ਭਾਈ ਦਵਿੰਦਰ ਸਿੰਘ ਦਲਰਾਜ, ਭਾਈ ਪਵਿੱਤਰ ਸਿੰਘ ਪ੍ਰੀਤ, ਸਰੰਗੀ ਵਾਦਕ ਜਰਨੈਲ ਸਿੰਘ ਸਪੇਰਾ, ਇੰਟਰਨੈਸ਼ਨਲ ਗੋਲਡ ਮੈਡਲ ਢਾਡੀ ਜਥਾ ਭਾਈ ਸੁਰਜੀਤ ਸਿੰਘ ਵਾਰਸ, ਪਿੰਡ ਨੰਗਲ ਫਤਿਹ ਖਾਂ ਜਲੰਧਰ ਸ਼ਹਿਰ, ਛੱਪੇ ਕਾਰਡ ਕੋਲ ਨੇ, ਕਿਸੇ ਨੂੰ ਲੋੜ ਹੋਵੇ ਲੈ ਸਕਦੇ ਹੋ। ਦੇਹੋ ਸੱਜਣ ਅਸੀਂ ਸੜੀਆਂ, ਜੋ ਹੋਵੇ ਸਾਹਿਬ ਸੋ ਮੇਲ, ਬੁਲਾਓ ਫਤਿਹ ਪਾਓ ਫਤਿਹ, ਬੈਠੋ ਸੱਜ ਕੇ ਕਹਿ ਦਿਓ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਢਾਡੀ ਭਾਈ ਸੁਰਜੀਤ ਸਿੰਘ ਜੀ ਵਾਰਸ, ਤਿੰਨਾਂ ਦੇ ਸਮੂਹੀ ਢਾਡੀ ਜਥੇ ਦਾ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਢਾਡੀ ਵਾਰਾਂ ਦੀ ਸਾਂਝ ਪਾਈ ਹੈ, ਸਿੱਖ ਇਤਿਹਾਸ ਗੁਰ ਇਤਿਹਾਸ ਆਪ ਸੰਗਤਾਂ ਨੂੰ ਸਰਵਣ ਕਰਵਾਉਣਾ ਕੀਤਾ ਹੈ, ਤਿੰਨਾਂ ਦਾ ਬਹੁਤ ਬਹੁਤ ਧੰਨਵਾਦ। ਸਟੇਜ ਦੇ ਉੱਪਰ ਸਾਡੇ ਸਤਿਕਾਰਯੋਗ ਚੇਅਰਮੈਨ ਭਾਈ ਇੰਦਰਜੀਤ ਸਿੰਘ ਜੀ, ਆਈ ਟੀ ਕਾਲਜ ਵਾਲੇ, ਜਿਨ੍ਹਾਂ ਨੇ ਆਪਣੇ ਕਾਲਜ ਦੀਆਂ ਬੱਸਾਂ ਸੰਗਤਾਂ ਨੂੰ ਲਿਆਉਣ ਲਈ ਸੇਵਾ ਦੇ ਵਿੱਚ ਦਿੱਤੀਆਂ ਹਨ, ਸਟੇਜ ਦੇ ਉੱਪਰ ਆਏ ਹਨ, ਤਿੰਨਾਂ ਦਾ ਸਨਮਾਨ ਕੀਤਾ ਜਾਣਾ ਹੈ। ਬੇਨਤੀ ਹੈ ਸਿੰਘਾਂ ਨੂੰ, ਤਿੰਨਾਂ ਨੂੰ ਸਰਪਾਉ ਦੀ ਦਾਤ ਜਿਹੜੀ ਦਿੱਤੀ ਜਾਵੇ ਜੀ। ਤਿੰਨਾਂ ਦਾ ਬਹੁਤ ਬਹੁਤ ਧੰਨਵਾਦ। ਹਰ ਸਾਲ ਹੀ ਗੁਰਮਤਿ ਸਮਾਗਮਾਂ ਦੇ ਅੰਦਰ ਸੇਵਕ ਪਿਆਰੇ ਆਪਣੇ ਕਾਲਜ ਦੀਆਂ ਬੱਸਾਂ ਜਿਹੜੀਆਂ ਹਨ ਸੰਗਤ ਨੂੰ ਲਿਆਉਣ ਵਾਸਤੇ ਇਹ ਦਿੰਦੇ ਹਨ, ਤਿੰਨਾਂ ਦਾ ਸਨਮਾਨ ਹੋ ਰਿਹਾ ਹੈ ਜੀ। ਬੋਲੇ ਸੋ ਨਿਹਾਲ। ਆਪ ਸਰਬੱਤ ਸੰਗਤਾਂ ਦਾ ਧੰਨਵਾਦ। ਅੱਜ ਪੰਜਵੇਂ ਰਾਤਰੀ ਦੇ ਗੁਰਮਤਿ ਸਮਾਗਮਾਂ ਦੀ ਸਮਾਪਤੀ ਹੋਣ ਜਾ ਰਹੀ ਹੈ। ਹੁਣ ਆਨੰਦ ਸਾਹਿਬ ਛੇ ਪੌੜੀਆਂ ਗੁਰਬਾਣੀ ਜਾਪ ਹੋਣਗੇ, ਫਿਰ ਅਰਦਾਸ ਬੇਨਤੀ ਪਾਵਨ ਮੁੱਖ ਵਾਕ ਦੀ ਦਾਸ ਸਤਿਗੁਰੂ ਜੀ ਬਖਸ਼ਿਸ਼ ਕਰਨਗੇ, ਕੜਾ ਪ੍ਰਸ਼ਾਦ ਦੀਆਂ ਦੇਗਾਂ ਵਰਤਣਗੀਆਂ। ਨਾਲ ਆਪਾਂ ਕੁਝ ਜਿਨ੍ਹਾਂ ਸੇਵਾਦਾਰਾਂ ਨੇ ਇਹਨਾਂ ਗੁਰਮਤਿ ਸਮਾਗਮਾਂ ਦੇ ਵਿੱਚ ਸੇਵਾ ਨਿਭਾਈ ਹੈ, ਤਿੰਨਾਂ ਦਾ ਸਨਮਾਨ ਜਿਹੜਾ ਸਰਪਾਓ ਦੇ ਕੇ ਕੀਤਾ ਜਾਣਾ ਹੈ। ਉਹ ਅਰਦਾਸ ਤੋਂ ਬਾਅਦ ਆਪਾਂ ਮੁੱਖ ਵਾਕ ਤੋਂ ਬਾਅਦ ਆਪਾਂ ਉਹਨਾਂ ਦਾ ਸਨਮਾਨ ਕਰਾਂਗੇ। ਸਮੂਹ ਸੰਗਤ ਦਾ ਧੰਨਵਾਦ, ਸਮੂਹ ਡਰਾਈਵਰ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸੰਗਤ ਨੂੰ ਲਿਆਉਣ ਵਿੱਚ ਆਪਣੀ ਸੇਵਾ ਨਿਭਾਈ ਹੈ। ਸਮੂਹ ਹੀ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਟ੍ਰੈਕਟਰ ਟਰਾਲੀ ਰਾਹੀਂ ਸੰਗਤਾਂ ਨੂੰ ਲੈ ਕੇ ਆਏ ਹਨ, ਤਿੰਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ, ਸਰਬੱਤ ਸੰਗਤ ਨੂੰ ਚੜ੍ਹਦੀ ਕਲਾ ਦੀ ਦਾਤ, ਦਰੋਂ ਕਰੋ ਨਾਮ ਬਾਣੀ ਭਜਨ ਬਾਣੀ ਦੇ ਪ੍ਰਤਾਪ ਸਤਿਗੁਰੂ ਜੀ ਬਖਸ਼ਿਸ਼ ਕਰਨ, ਆਪਣੀ ਕਿਰਪਾ ਰਹਿਮਤ ਬਖਸ਼ਿਸ਼ ਦਾਤ ਸਰਬੱਤ ਸੰਗਤ ਦੇ ਸਿਰ ਤੇ ਰੱਖਣ, ਦੇਹ ਅਰੋਗਤਾ ਦੀ ਦਾਤ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ, ਪਾਤਸ਼ਾਹ ਜੀ ਮਿਹਰ ਭਰਿਆ ਸਰਬੱਤ ਸੰਗਤਾਂ ਦੇ ਸਿਰ ਤੇ ਹੱਥ ਰੱਖ ਕੇ ਚੜ੍ਹਦੀ ਕਲਾ ਦੀਆਂ ਦਾਤਾਂ ਗਰੀਬ ਨਿਵਾਸ ਸਤਿਗੁਰੂ ਜੀ ਬਖਸ਼ਿਸ਼ ਕਰਨ। ਆਓ ਹੁਣ ਆਨੰਦ ਸਾਹਿਬ ਦੀਆਂ ਗੁਰਬਾਣੀਆਂ ਦੇ ਜਾਪ ਸਰਵਣ ਕਰੀਏ, ਫਿਰ ਉਸ ਤੋਂ ਉਪਰੰਤ ਅਰਦਾਸ ਬੇਨਤੀ ਵਿੱਚ ਸ਼ਾਮਿਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਸਹਿਜ ਛੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਿਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਨੀ ਵਸਾਇਆ, ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਸਾਰਣਾ ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਣਾ,
सबना गल्लां समरथ स्वामी सो क्यों मन सारे कह नानक मन मेरे सदा रहो हरनाले साचे साहिबा क्या नाही घर तेरै घर तां तेरै सब कुछ है जिस देहि सो पावे सदा सिफत सलाह तेरी नाम मन वसावै नाम जिन कै मन वसिया वज शब्द कनेरे कह नानक सच्चे साहिब क्या नाही घर तेरै साचा नाम मेरा आधारू साच नाम आधार मेरा जिन भुखा सब गवाइया कर शांत सुख मन आए वसिया जिन इच्छा सब पुजाइया सदा कुर्बान कीता गुरु विटो जिस दियां एह वडियाइया कह नानक सुनो संतो शब्द धरो प्यारो साचा नाम मेरा आधारो वाजे पंच शब्द तित घर सुभागै घर सुभागै शब्द वाजे कला जित कल धारिया पंच दूत तुद वस कीते काल कंट को मारिया तुर कर्म पाया तुद जिन को से नाम हर की लागे कह नानक तह सुख हुआ तित कर अनहद वाजे अनद सुनो वड भागी ओहो सगल मनोरथ पूरे पार ब्रह्म प्रभ पाया उतरे सगल वसूरे दुख रोग संताप उतरे सुनी सची बाणी संत साजन पहै सरसे पूरे गुर ते जानी सुनते पणीत कहते पवित सतगुर रहिया भर पूरे बिनवंत नानक गुर चरण लागे वाजे अनहद तूरे सुनते पणीत कहते सतगुर रहिया भर पूरे बिनवंत नानक गुर चरण लागे वाजे अनहद तूरे वाहिगुरु जी का खालसा वाहिगुरु जी की फतेह ठाकुर तुम पहरदास जियो पिंड साब तुम मात पिता हम बारक तेरे कोई न जाने तुमरा अंत ऊचे ते ऊचा भगवंत सगल समगरी तुमरे सूत्र तारी तुम ते हो सो तुमरी गत मेत तुम ही जानी नानक दास सदा कुर्बानी तुद आगे अरदास हमारी जियो पिंड साब कहो नानक साब तेरी वड्याई कोई नाउ न जाने मेरा बोलो जी वाहिगुरु एक ओंकार श्री वाहिगुरु जी की फतेह श्री भगवती जी सहाय वार श्री भगवती जी की पातशाही दसवीं प्रथम भगवती सिमर कै गुर नानक लई ते आए फिरंगद गुर ते अमरदास राम दास होई सहाय अर्जन हर गोबिंद नौ सिमरौ श्री हर राय श्री हर कृष्ण ते आई जिस डिठै सब दुख जाय तेग बहादुर सिमरिया कर नौ निध आवे ताए सब थाई होए सहाय दसवें पातशाह श्री गुरु गोबिंद सिंह साहिब जी सब थाई होए सहाय दसा पातशाहियां दी जोत श्री गुरु ग्रंथ साहिब जी दे पाठ दीदार दा ध्यान धर के बोलो जी
पंजा प्यारियां चौहान साहिबजादियां चालियां मुगतियां हठियां जपियां तपियां जिन्ना नाम जपिया वंड छकिया देख चलाई तेग वाही देख के अनडिठ कीता तिना प्यारियां सचियारियां दे कमाई दा ध्यान धर के खालसा जी बोला जी। जिन्हां सिंघां सिंघनियां ने धर्म हित सीस दिते बंद बंद कटाए खोपरियां लोहाइयां चरखड़ियां ते चढ़े तनारियां नाल चराए गए गुरद्वारियां दी सेवा लई कुरबानियां कीतियां धर्म नहीं हारिया सिखी केसां सुवासां नाल निभाही तिन्हां दी कमाई दा ध्यान धर के खालसा जी बोला जी। पंजां तख्तां सरबत गुरद्वारियां दा ध्यान धर के बोला जी। प्रथमे सरबत खालसा जी की अरदास है जी सरबत खालसा जी को वाहिगुरु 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 चित आवै चित आवन का सदका सर्व सुख होवै जहां जहां खालसा जी साहिब तहां तहां रछिया रियायत देग तेग फतह बिरद की पैज पंथ की जीत श्री साहिब जी सहाय खालसे जी के बोल बाले बोलो जी। सिखा नू सिखी दान केस दान रहत दान बबेक दान वसाह दान भरोसा दान दाना सिर दान नाम दान श्री अमृतसर साहिब जी दे दर्शन इशनान चौंकियां झंडे बुंगे जुगो जुग अटल धर्म का जयकार खालसा जी बोलो जी। सिखां दा मन नीवा मत उच्चे मत पद दा राखा आप वाहिगुरु हे अकाल पुरख अपने पंथ दे सदा सहाई दा तार जियो श्री ननकाणा साहिब ते होर गुरद्वारियां गुरधामां तों जिन्हां तों खालसा पंथ नूं विछोड़िया गया है तिन्हां दे खुले दर्शन दीदार सेवा संभाल दा दान खालसा जी नूं बख्शो हे निमाणियां दे माण नेताणियां दे तान नियोटियां दी ओट ने आसरियां दे आसरे धन धन श्री गुरु नानक देव साहिब जीओ धन धन श्री गुरु गोबिंद सिंह साहिब जीओ धन धन अमर शहीद बाबा दीप सिंह साहिब जी तिन्हां दे पावन जन्म अस्थान विखे धन धन सतगुरु श्री गुरु ग्रंथ साहिब जीओ महाराज आप जी दे हजूर चरना कमलां विखे समूह संगत जी की अरदास बेनती है आप जी कृपा करके प्रवान करनी सूरा सो पहचानी है जो लरे दीन के हेत पुर जा कट मरे कबहू न छाडे खेत गगन दमामा बाजेओ परेओ निशाने काओ खेत जो मांडेओ सूरमा अब जो जन को दाओ दे महावाकांसार सतगुरु जीओ समूही शहीद सिंह सिंघनियां दी जाद अंदर दम दमी टकसाल आस्ट्रेलिया वालों तन तन बाबा दीप सिंह साहिब जी तिन्हां दे पावन जन्म अस्थान विखे पांच रोजा गुरमत समागमां दे अज पंजवें रात्रि दे गुरमत समागमां दी संपूर्णता होई है सतगुरु जीओ गुरमत समागमां दे अंदर गुरबाणी कीर्तन कथा विचारां ढाडी वारां सतगुरु जीओ आप जीआं दा हरजस होया है हरजस करदिआं समुची ही सेवा निभाउंदिआं संगत कोलों हाजरी भरदिआं होईआं बेअंत भुल्लां दे आप जीआं ने खिमा बख्शनी अगाह वास्ते सुमत प्रदान करनी पढ़ी सुनी गुरबाणी दा फल भाव पावन धाराइयां सरबत संगतां नूं बख्शिश करना हिरदिआं ते वसाउणा सरबत संगत दी हाजरी अते तेल फुल पेटावां दर प्रवान करिओ शुभ भावनावां संपूर्ण करनियां सरबत संगत दे कारज रास करने
आप जी दे दरों करों सिखे सिदक भरोसा नाम दान सुख शांति चढ़दी कला दियां दातां आप जी ने बख्शिश करनियां गरीब नवाज जीओ सरबत संगत नूं अमृत वेले दी दात नाम बाणी भजन बाणी दे प्रताप गुरसिखी जीवन दियां दातां आप जी ने बख्शिश करनियां गरीब नवाज जीओ अज पंजवें रात्रि दे गुरमत समागमां दे संपूर्णता नूं मुख रखदे होए पंचम कड़ाह प्रशादी देग सजा कर हाजर है आनंद साहब दियां छे पौड़ियां गुरबाणी जाप होए समुची सेवा निभाउंदियां होईयां बेअंत भुल्लां दे खिमा बख्शियो आप जी करो किरपा प्रसन्न होकर भोग लाओ लगे होए भोग कड़ाह प्रशादी देग संगत विच वरताउण दे आप जी ने आग्या बख्शिश करनी जो जी शके सो आप जी दा सुवास सुवास नाम जपे जिस खजाने रस्ताइया सो खजाने भरपूर करे काल कंटक दूर करने सेवा प्रवान करनी सरबत संगत दा भला करना मेहर भरिया सिर ते हाथ रखियो तंदुरुस्ती दियां दातां देह अरोगता दी दात बख्शिश करनी दुखा कलेशा बिघना दे नाश करने नगर खेड़ा इलाका सुखी रखियो सतगुरु जीओ गुरमत समागम दे अंदर जिन्ना भी गुरमुख प्यारिया ने माइया भाइया ने सतगुरु जीओ सेवावां करनियां कीतियां हन तिन्हां दी कीती हुई सेवा दर प्रवान करियो दरों करों चढ़दी कला दियां दातां रहमत दी दात आप जीआं ने बख्शिश करनी सतगुरु जीओ आप जीआं दे हजूर चरणा विच संगतां वल्लों अरदासां बेनतियां हन पातशाह जी आप जी कृपा करके प्रवान करनी भाई सुखचैन सिंह भैणी मस्सा सिंह तों सतगुरु जीओ तिन्हां वल्लों संगत दी चढ़दी कला वास्ते अगे वास्ते संगत दी सतगुरु जी इसे तरह कृपा बनाई रखनी संगत दी चढ़दी कला करनी भाई बरिंदर सिंह तिन्हां वल्लों परिवार नूं नाम सिमरन दी दात वास्ते अरदास बीबी भुपिंदर कौर तिन्हां वल्लों चढ़दी कला वास्ते अरदास बेनती है बीबा रमनदीप कौर देह अरोगता दी दात ते नाम सिमरन दी दात वास्ते अरदास बेनती भाई हरिंदरजीत सिंह लाडी तिन्हां वल्लों चढ़दी कला वास्ते अरदास भाई कंवरप्रीत सिंह तिन्हां वल्लों भुचंगी दी दात वास्ते अरदास बेनती भाई गुरमिलन सिंह आस्ट्रेलिया भुचंगी की दात वास्ते अरदास बेनती पै करते हैं सतगुरु जीओ भाई सुखबीर सिंह आस्ट्रेलिया भुचंगी की दात वास्ते अरदास बेनती भाई मनजिंदर सिंह आस्ट्रेलिया तिन्हों वालों चढ़दी कला वास्ते अरदास बेनती भाई सतबीर सिंह आस्ट्रेलिया ते भैन जी सतबीर कौर तिन्हों वालों सतगुरु जीओ भुचंगी की दात वास्ते अरदास बेनती है भाई नवदीप सिंह आस्ट्रेलिया भुचंगी की दात वास्ते अरदास बेनती भाई करमवीर सिंह ते भाई परमजीत सिंह तिन्हों वालों विदेशों में चढ़ती कला वास्ते अरदास बेनती है भाई बूटा सिंह तिन्हों वालों कथा की दात वास्ते अरदास बेनती गरीब नवाज सतगुरु जी कृपा करनी आप जी ने सेवकों दिया भावनावान संपूर्ण करनिया बीबा जतेंद्र कौर तिन्हों वालों पंजाब पुलिस में भर्ती होने वास्ते अरदास बेनती बीबा कमलजीत कौर तिन्हों वालों आर्मी में भर्ती होने वास्ते अरदास बेनती है भाई शमशेर सिंह सतगुरु जीओ तिन्हों वालों पुरतकाल में चढ़ती कला वास्ते अरदास बेनती भाई अर्शदीप सिंह तिन्हों वालों नाम बाणी भजन बाणी के प्रताप वास्ते अरदास बेनती बीबा नवदीप कौर तिन्हों वालों चढ़ती कला वास्ते अरदास बेनती सतगुरु जीओ भाई मीतपाल सिंह नाम सिमरन चढ़ती कला की अरदास कारोबार में वाधे और सुंदर ग्रह वास्ते अरदास बेनती पै करते हैं सतगुरु जीओ सेवकों दियां भावनावां संपूर्ण करनियां कार्ज रास करने बच्चे जप सिंह गनीम कौर तिन्हां नूं गुरमत विद्या की दात बाणी बाणी सिखी विच परपकता वास्ते अरदास बेनती चढ़दी कला वास्ते ज्ञानी गुरमेल सिंह कनेडा वालों नाम सिमरन देह अरोगता की अरदास परिवार के भले वास्ते सतगुरु जीओ माता चरण कौर बापू ज्ञान सिंह सतगुरु जीओ तिन्हां वालों देह अरोगता की दात वास्ते अरदास बेनती भाई मनजिंदर सिंह कनेडा नाम सिमरन वास्ते अरदास बेनती भाई मनदीप सिंह वैनकूवर भुचंगी की दात वास्ते अरदास बेनती भाई गुरप्रीत सिंह तिन्हों वालों सतगुरु जीओ
अमरीका विच पक्के होने वास्ते सतगुरु जी आप जी के चरणों के अरदास बेनती पै करते हैं। भाई बलविंदर सिंह अमरीका तिना वालों चढ़ती कला वास्ते अरदास बेनती। भाई बरिंदर सिंह अमरीका बच्चे की दात वास्ते सतगुरु जी अरदास बेनती पै करते हैं। भाई मनप्रीत सिंह बलटोहे तो विदेश विच पक्के होने वास्ते अरदास। भाई जगजीत सिंह कनेडा विच पक्के होने वास्ते अरदास। भाई हरजिंदर सिंह जी लुधियाना कनेडा विच पक्के होने वास्ते अरदास बेनती। सतगुरु जी ओ संगतां पईआं करदियां हन आप जी दे चरणां विच कृपा करिओ। जो जो भावनावां लै करके संगतां आप जीआं दे चरणां दे विच अरदासां बेनतियां पईआं करदियां हन, गरीब नवाज कृपा करिओ। सो सो भावनावां संगतां दीआं संपूर्ण करनियां, कार्ज रास करने, भावनावां नूं भाग लाउणे, समूह संगत दे कार्ज आप जी रास करिओ। मेहर भरिया सिर ते हथ रखना ऐस वेले आप जी करो कृपा। गरीब नवाज सतगुरु जीओ पावन मुख वाक दी दात संगतां नूं बख्शिश करो। पावन मुख वाक दे अनुसार चलन दी समर्था सोजी आप जीआं ने बख्शिश करनी सतगुरु जीओ। गरीब नवाज कृपा करिओ गांह वास्ते इसे तरह ही। सतगुरु जीओ समूह संगत दे मेहर भरिया हथ रख के देशां विदेशां विच सतगुरु जीओ आप जी ने कृपा रहमत बख्शिश करके गुरमत समागम करन दे उपराले उदम बाल उदम आप जीआं ने बख्शिश करने। पातशाह जीओ मेहर भरिया सिर ते हथ रखियो, सिख पढ़ दे सुन दे सरबत लाहेवंद होवन। नानक नाम चढ़दी कला तेरे भाणे सरबत दा पाला। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਭਈ ਅਕਾਲ ਕੇ ਤਬੇ ਚਲਾਇਓ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੇ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੁਤਰੇ, ਜੋ ਸ਼ਰਦਾ ਕਰ ਸੇਵਦੇ ਗੁਰ ਪਾਰ ਉਤਾਰਨ। ਜੋ ਸ਼ਰਦਾ ਕਰ ਸੇਵਦੇ ਗੁਰ ਪਾਰ ਉਤਾਰਨ। ਬੋਲੇ ਜਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸਮੂਹੀ ਸ਼ਹੀਦ ਸਿੰਘ ਸਿੰਘਣੀਆਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ ਗੁਰਬਰਿਆ ਕਾਲ, ਚਿੱਟਿਆਂ ਬਾਜਾਂ ਵਾਲਿਓ ਸਤਿਗੁਰੋ ਰੱਖ ਲਿਓ ਬਿਰਧ ਬਾਣੇ ਦੀ। ਚਿੱਤੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਸੋਢੀ ਸੱਚੇ ਪਾਤਸ਼ਾਹ ਜੀਓ ਤੇਰਾ ਖਾਲਸਾ ਜਪੇ ਅਕਾਲ ਅਕਾਲ। ਦੇਗ ਤੇਗ ਫਤਿਹ ਖਾਲਸੇ ਦੀ ਹਰਮਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ, ਗਾਵਤ ਉਦਰੇ ਸੁਣਤੇ ਉਦਰੇ, ਮਿਣਸੇ ਪਾਪ ਕਨਹੇਰੇ, ਪਸੂ ਪ੍ਰੇਤ ਮੁਗਦ ਕੋ ਤਾਰੇ, ਪਾਹਣ ਪਾਰ ਉਤਾਰੇ, ਨਾਨਕ ਦਾਸ ਤੇਰੀ ਸਰਣਾਈ ਸਦਾ ਸਦਾ ਬਲਹਾਰੀ। ਬਲਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵ ਤੇ ਕੀਏ ਕਰਤਨਾ ਲਾਗੀ ਵਾਰ। ਜੇ ਸੌ ਚੰਦਾ ਉਗਵੈ ਹੈ
सूरज चढ़े हजार इते चानन हुंदिया गुर बिन घोर अंधार तुमरी शरण तुम्हारी आसा तुम ही सज्जन सुहेले राखो राखण हार दयाला नानक कर के गुले सुकहो टल गुर सेवियै अहनस सहज दर्शन परसै गुरु कै जन्म मरण दुख होवै सिफत खसाम दे नूर अरसो तुद डठे सचे पातशाह मल जन्म जन्म दी सजन सचा पातशाह सिर शाह दे जिस पास बैठिया सोहिया सबना दावे जिस पास बैठिया सोहिया सबना दावे सतनाम श्री वाहे गुरु साहिब जी सोरठ महला पंजवा अविनाशी जीअन को दाता सिमरत सब मल खोई गुण निदान भगतन को बरतन बिरला पावे कोई अविनाशी जीअन को दाता सिमरत सब मल खोई गुण निदान भगतन को बरतन बिरला पावे कोई मेरे मन जप गुर गोपाल प्रभ सोई जा की शरण पया सुख पाइया बहुड़ दुख ना होई रहाओ वड भागी साध संग प्राप्त तिन भेटत दुरमत खोई तिन की धूर नानक दास बांछे जिन हर नाम हृदय परोई वड भागी साध संग प्राप्त तिन भेटत दुरमत खोई तिन की धूर नानक दास बांछे जिन हर नाम हृदय परोई वाहे गुरु जी का खालसा वाहे गुरु जी की फतेह सोरठ महला पंजवा अविनाशी जीअन को दाता सिमरत सब मल खोई गुण निदान भगतन को बरतन बिरला पावे कोई वाहे गुरु जी का खालसा वाहे गुरु जी की फतेह वाहे गुरु जी का खालसा वाहिगुरु जी की फतेह परम सत्कार योग गुरु की साजी और नवाजी खालसा साध संगत जीओ सतगुरां दियां अपार कृपा रहमत बख्शिश दा सदका जो दम दमी टकसाल आस्ट्रेलिया वालों पंज रोजा गुरमत समागम धन धन अमर शहीद बाबा दीप सिंह साहिब जीआं दे पावन जन्म अस्थान विखे आरंभे गए चढ़दी कला दे नाल सतगुरां दे अपार कृपा दा सदका अज
गुरमत समागमां दी संपूर्णता हुई है। सतगुरां दा कोटा अनकोट धन्नवाद शुकर आप सरबत संगतां दा धन्नवाद जिन्हां संगतां ने सतगुरां दी पावन पवित्र हजूरी दे अंदर बैठ करके हारजा सरवण करके हाजरियां भर के आप जी ने लाहे प्राप्त करना कीते हन। सतगुरु जी कृपा करन सरबत संगत दे सिर ते मेहर भरिया हथ रखन दरों करों चढ़दी कला दी दात सुख शांति परिवारां दा भला करन देह अरोगता तंदुरुस्ती दीआं दातां गरीब नवाज सतगुरु जी बख्शिश करन नाम बाणी भजन बाणी दे प्रताप सतगुरु जी बख्शिश करन। सो कड़ाह प्रसाद गुरु की देग वरत रही है नाल ही आपां कुछ गुरमुख प्यारियां दा सेवादारां दा सरपाओ दे करके स्टेज दे उपरों सन्मान जिहड़ा कीता जाना है जिन्हां दे नाम अनाउंस कीते जाण हन तिन्हां नूं बेनती है कि भाई आप जी स्टेज दे उपरान करके सरपाओ की दात जिहड़ी है उह प्राप्त करन जी। सब तो पहला गुरद्वारा साहब के मैनेजर साहबान भाई सुखजीत सिंह जी रोजी तिन्हां नूं बेनती है कि वह अपना सन्मान जिहड़ा स्टेज के उपरों प्राप्त करन जी। कैप्टन भाई बलवंत सिंह जी सैकटरी जो भी हाजिर हैं वह भी आन करके स्टेज के उपर अपना सन्मान जिहड़ा प्राप्त करन। भाई बलजीत सिंह नंबरदार तिन्हां वल्लों अते भाई चरणजीत सिंह जी तिन्हां नूं भी बेनती है कि वह आन करके स्टेज के उपर अपना सन्मान जिहड़ा प्राप्त करन। इन्हां गुरमुखां प्यारियां ने गुरमत समागमां दे अंदर 50,000 की सेवा जिहड़ी है पौणा कीती है। भाई हरजिंदर सिंह तिन्हां नूं भी बेनती है कि अपना सन्मान जिहड़ा प्राप्त करन। भाई अमनदीप सिंह भाई जगदीप सिंह भाई चरण सिंह प्रधान जिन्हां ने लंगर दे विच लंगर की सेवा निभाई है तैयार करवा